इसी 24 ਵਿੱਚ ਅੱਜ ਤੁਹਾਡਾ ਅਪ੍ਰੈਲ 13 2022 ਨੂੰ ਬਹੁਤ ਨਿੱਘਾ ਸਵਾਗਤ ਹੈ। ਅੱਜ ਦਾ ਦਿਨ ਬੜਾ ਖੁਸ਼ੀਆਂ ਭਰਿਆ ਹੈ। ਅੱਜ ਦੇ ਦਿਨ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਧਰਮ ਨੂੰ ਸਾਜਿਆ ਸੀਗਾ। ਅੱਜ ਦੇ ਦਿਨ ਜਿਹੜਾ ਮਨਾਇਆ ਜਾਂਦਾ, ਇਸ ਕਰਕੇ ਵੀ ਮਨਾਇਆ ਜਾਂਦਾ ਹੈ ਕਿ ਆਪਣੀ ਪਹਿਲੀ ਕਟਾਈ ਕਰਕੇ ਕਿਸਾਨ ਜਿਹੜੇ ਆ ਆਪਣੀ ਸਖਤ ਮਿਹਨਤ ਦਾ ਫਲ ਜਿਹੜਾ ਉਹਦਾ ਆਨੰਦ ਮਾਣਨ ਲਈ ਸੈਲੀਬ੍ਰੇਸ਼ਨਸ ਕਰਦੇ ਆ। ਇਹ ਬੜੀਆਂ ਵੱਡੀਆਂ ਉਪਲਬਧੀਆਂ ਸਿੱਖ ਇਤਿਹਾਸ ਦੇ ਵਿੱਚ। ਤੁਸੀਂ ਇਹ ਸਮਝ ਲਓ ਕਿ ਇਹ ਸਿੱਖਾਂ ਦਾ ਇੱਕ ਕੈਲੰਡਰ ਹੈ, ਨਵਾਂ ਸਾਲ ਦੀ ਸ਼ੁਰੂਆਤ ਹੈ। ਸਿੱਖ ਪੰਥ ਦੀ ਨੀਂਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅੱਜ ਦੇ ਦਿਨ 13 ਅਪ੍ਰੈਲ ਨੂੰ ਰੱਖੀ। ਇਹਦਾ ਜਿਹੜਾ ਸਾਲ ਸੀਗਾ ਉਸ ਵੇਲੇ 1699। ਗੁਰੂ ਸਾਹਿਬ ਜੀ ਉਸ ਵੇਲੇ 33 ਕੁ ਵਰਿਆਂ ਦੇ ਦੱਸੇ ਜਾਂਦੇ ਨੇ। ਜਦੋਂ ਉਹਨਾਂ ਨੂੰ ਅਕਾਲ ਪੁਰਖ ਦਾ ਹੁਕਮ ਹੋਇਆ ਤੇ ਉਹਨਾਂ ਨੇ ਵਿਸਾਖੀ ਤੋਂ ਪਹਿਲਾਂ ਕੁਝ ਮਹੀਨੇ ਪਹਿਲਾਂ ਸੁਨੇਹੇ ਭੇਜਣੇ ਸ਼ੁਰੂ ਕਰ ਦਿੱਤੇ ਕਿ ਐਤਕੀ ਜਿਹੜਾ ਅਨੰਦਪੁਰ ਸਾਹਿਬ ਦੇ ਵਿੱਚ ਵਿਸਾਖੀ ਦਾ ਇਕੱਠ ਹੋਣਾ ਹੈ ਉਹ ਖਾਸ ਇਕੱਠ ਹੋਣਾ ਹੈ ਤੇ ਕਿਸੇ ਨੇ ਵੀ ਜਿਨ੍ਹਾਂ ਨੇ ਉੱਥੇ ਆਉਣਾ ਆਪਣੀ ਦਾੜੀ ਜਾਂ ਕੇਸ ਨਹੀਂ ਕੱਟਣੇ। ਉਸ ਜਦੋਂ ਸੰਮੇਲਨ ਦੇ ਵਿੱਚ ਅਣਗਿਣਤ ਸਿੱਖ ਫਾਲੋਅਰਸ ਉੱਥੇ ਪਹੁੰਚੇ ਤੇ ਗੁਰੂ ਸਾਹਿਬ ਸਟੇਜ ਤੇ ਨੰਗੀ ਤਲਵਾਰ ਲੈ ਕੇ ਲੋਕਾਂ ਦੇ ਸਾਹਮਣੇ ਪਰ ਆਏ। ਉਹਨਾਂ ਨੇ ਆਖਿਆ ਕਿ ਮੈਨੂੰ ਇੱਕ ਸਿਰ ਚਾਹੀਦਾ। ਕਈ ਲੋਕੀ ਘਬਰਾ ਗਏ ਕਿ ਇਹ ਕੌਤਕ ਕੀ ਵਾਪਰਨ ਲੱਗਿਆ। ਕਈ ਕਿਉਂਕਿ ਸਾਡੇ ਵਰਗੇ ਸ਼ਾਇਦ ਕਈ ਵਾਰੀ ਚੀਜ਼ਾਂ ਨਹੀਂ ਸਮਝ ਸਕਦੇ ਅਕਾਲ ਪੁਰਖ ਦੇ ਕੌਤਕ ਜਿਹੜੇ ਹੈਗੇ ਆ। ਆਖਿਰਕਾਰ ਇੱਕ ਫੋਲੋਅਰ ਸਾਹਮਣੇ ਆਏ। ਉਹਨਾਂ ਨੂੰ ਗੁਰੂ ਸਾਹਿਬ ਪਿੱਛੇ ਤੰਬੂ 'ਚ ਲੈ ਗਏ। ਥੋੜ੍ਹੀ ਦੇਰ ਬਾਅਦ ਜਦੋਂ ਆਏ ਤਾਂ ਉਹਨਾਂ ਦੀ ਕਿਰਪਾ ਨੇ 5 ਵਾਰ ਕੀਤਾ ਤੇ 5ਵੇਂ ਵਾਰ ਜਦੋਂ ਜਿਵੇਂ ਕਰਦੇ ਗਏ ਤੇ ਲੋਕਾਂ ਦੀ ਭੀੜ ਜਿਹੜੀ ਹੈ ਉਹ ਥੋੜ੍ਹੀ ਜਿਹੀ ਖਿੰਡਰਨੀ ਸ਼ੁਰੂ ਹੋ ਗਈ। 5ਵੇਂ ਤੋਂ ਬਾਅਦ ਗੁਰੂ ਸਾਹਿਬ ਨੇ ਇਹਨਾਂ 5 ਨੂੰ ਸਟੇਜ ਦੇ ਲੋਕਾਂ ਸਾਹਮਣੇ ਪੇਸ਼ ਕੀਤਾ ਤੇ ਉਹਨਾਂ ਨੂੰ ਸਿੰਘ, ਸ਼ੇਰ, ਲਾਇਨ ਦਾ ਦਰਜਾ ਦਿੱਤਾ, ਦਾ ਖਿਤਾਬ ਦਿੱਤਾ। ਉਹਨਾਂ ਨੂੰ ਖੰਡੇ ਦੀ ਧਾਰ ਦੇ ਨਾਲ ਪਤਾਸੇ ਪਾ ਕੇ ਉਹਨਾਂ ਨੂੰ ਜੋ ਅੰਮ੍ਰਿਤ ਛਕਾਇਆ ਗਿਆ ਉਹਨੂੰ ਪਾਹੁਲ ਕਿਹਾ ਜਾਂਦਾ ਤੇ ਅੱਜ ਕੱਲ੍ਹ ਅੰਮ੍ਰਿਤ ਛਕਣਾ ਉਹਨੂੰ ਕਿਹਾ ਜਾਂਦਾ। ਉਹਨਾਂ ਨੂੰ ਅੰਮ੍ਰਿਤ ਛਕਾਉਣ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਸਾਰਿਆਂ ਅੱਗੇ ਨਤਮਸਤਕ ਹੋ ਕੇ ਆਪ ਵੀ ਗੁਰੂ ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਸਿੰਘ ਦਾ ਨਾਮ ਅਖਤਿਆਰ ਕੀਤਾ। ਆਪ ਵੀ ਸਿੰਘ ਸਜੇ। ਇਸ ਤਰ੍ਹਾਂ ਇਹ ਸਿੱਖ ਪੰਥ ਦੀ ਜਿਹੜੀ ਹੈ ਨੀਂਹ ਜਿਹੜੀ ਆ ਵਿਸਾਖੀ ਵਾਲੇ ਦਿਨ ਰੱਖੀ ਗਈ। ਇਹਦਾ ਮਹੱਤਵ ਇੱਦਾਂ ਇਹਦੇ ਨਾਲ ਜੁੜਿਆ। ਇਹ ਕਾਸਟ ਸਿਸਟਮ ਸੀਗਾ ਉਹ ਬਹੁਤ ਹੀ ਭਿਆਨਕ ਹੱਦਾਂ ਤੱਕ ਸੀਗਾ ਕਿ ਅਸੀਂ ਇਸ ਕਾਸਟ ਦੇ ਬੰਦੇ ਕੋਲੋਂ ਕੁਛ ਨਹੀਂ ਖਾਣਾ, ਇਹ ਛੂਤ ਆ, ਇਹ ਨੀਚੀ ਜਾਤੀ ਦਾ। ਉਹਨਾਂ ਲੋਕਾਂ ਨੂੰ ਮੰਦਰਾਂ 'ਚ ਜਾਂ ਸੀਗਾ ਸਿੱਖ ਪੰਥ ਦੀ ਸਾਜਨਾ ਕਰਨ ਦਾ। ਉਹਨਾਂ ਨੇ ਇਹਦੇ ਵਿੱਚ ਇਹ ਜਾਤੀ ਭੇਦ ਭਾਵ ਨੂੰ ਖਤਮ ਕਰ ਦਿੱਤਾ। ਜਿਹੜੇ 5 ਪਿਆਰੇ ਉਸ ਵੇਲੇ ਸ਼ੇਰ ਬਣ ਕੇ ਸਾਹਮਣੇ ਆਪਣਾ ਸੀਸ ਤਲੀ ਤੇ ਰੱਖ ਕੇ ਗੁਰੂ ਸਾਹਿਬ ਅੱਗੇ ਹਾਜ਼ਰ ਹੋਏ, ਉਹਨਾਂ ਦੇ ਨਾਮ ਸੀਗੇ ਜੀ ਭਾਈ ਦਇਆ ਸਿੰਘ ਜੀ। ਭਾਈ ਦਇਆ ਸਿੰਘ ਲਾਹੌਰ ਜਿਹੜਾ ਕਿ ਉਸ ਵੇਲੇ ਉਦੋਂ ਪੰਜਾਬ ਹੁੰਦਾ ਸੀ ਉੱਥੇ ਉੱਥੋਂ ਹੀ ਬਿਲੋਂਗ ਕਰਦੇ ਸੀ। ਉਹਨਾਂ ਦੇ ਪੇਰੈਂਟਸ ਜਿਹੜੇ ਆ ਭਾਈ ਸੁਧੀ ਜੀ ਤੇ ਭਾਈ ਦਿਆਲੀ ਜੀ 1669 ਤੋਂ ਲੈ ਕੇ ਜਾਤ ਦੇ ਹਿਸਾਬ ਨਾਲ ਖੱਤਰੀ ਜਾਂ ਦੁਕਾਨਦਾਰ ਜਾਣੇ ਜਾਂਦੇ ਸਨ। ਉਸ ਤੋਂ ਬਾਅਦ ਜਿਹੜੇ ਦੂਸਰੇ ਸਿੰਘ ਆਏ ਭਾਈ ਧਰਮ ਸਿੰਘ ਜੀ, ਉਹਨਾਂ ਦਾ ਨਾਮ ਧਰਮਦਾਸ ਸੀਗਾ ਜੀ। ਪਹਿਲਾਂ ਉਹ ਹਸਤਨਾਪੁਰ ਦਿੱਲੀ ਨੂੰ ਬਿਲੋਂਗ ਕਰਦੇ ਸੀਗੇ। ਭਾਈ ਸੰਤ ਤੋਂ ਲੈ ਕੇ 1708 ਤੱਕ ਉਹਨਾਂ ਦਾ ਜੀਵਨ ਕਾਲ ਸੀ। ਇਹ ਜੱਟ ਸਨ, ਕਿਸਾਨ ਸੀਗੇ। ਭਾਈ ਹਿੰਮਤ ਸਿੰਘ ਜੀ, ਹਿੰਮਤ ਰਾਏ ਉਹਨਾਂ ਦਾ ਪਹਿਲਾ ਨਾਮ ਸੀ। ਜਗਨਨਾਥਪੁਰੀ ਉੜੀਸਾ ਤੋਂ ਬਿਲੋਂਗ ਕਰਦੇ ਸੀ ਜੀ। ਭਾਈ ਗੁਲਜ਼ਾਰੀ ਜੀ ਅਤੇ ਮਾਤਾ ਧਨੋ ਜੀ ਦੇ ਸੁਪੁੱਤਰ ਸਨ।
जनवरी 18 1661 ਤੋਂ ਲੈ ਕੇ ਦਸੰਬਰ 22 1704 ਤੱਕ ਏਰੀਅਰ ਵੀ ਕਿਹਾ ਜਾਂਦਾ। ਭਾਈ ਮੁਹੱਕਮ ਸਿੰਘ ਜੀ, ਇਹਨਾਂ ਦਾ ਨਾਮ ਮੁਹੱਕਮ ਚੰਦ, ਦਵਾਰਕਾ ਗੁਜਰਾਤ ਤੋਂ ਬਿਲੋਂਗ ਕਰਦੇ ਸਨ ਜੀ। ਇਹਨਾਂ ਦੇ ਪੇਰੈਂਟਸ ਦਾ ਨਾਮ ਤੀਰਥ ਚੰਦ ਜੀ ਅਤੇ ਮਾਤਾ ਦੇਵ ਬਾਈ ਜੀ। ਜੂਨ 6 1600 ਕਾਸਟ ਹੈ ਜਾਂ ਇਹਨਾਂ ਦਾ ਆਕੂਪੇਸ਼ਨ ਹੈ, ਇਹ ਚੀਂਬੇ ਸਨ ਜੀ, ਵਾਸ਼ਰਮੈਨ ਜਿਹਨੂੰ ਕਹਿੰਦੇ ਆ ਜੀ। ਤੇ ਪੰਜਵੇਂ ਸਿੰਘ ਸਾਹਿਬ ਜਿਹੜੇ ਸੀਗੇ ਸੀ ਭਾਈ ਸਾਹਿਬ ਸਿੰਘ ਜੀ, ਸਾਹਿਬ ਚੰਦ ਨਾਮ ਸੀ ਇਹਨਾਂ ਦਾ, ਬਿਦਰ ਕਰਨਾਟਕਾ ਤੋਂ ਸਨ ਜੀ। ਭਾਈ ਚਮਨ ਜੀ ਤੇ ਭਾਈ ਚਮਤਰ ਤੋਂ ਲੈ ਕੇ ਦਸੰਬਰ 22 1704 ਤੱਕ ਇਹਨਾਂ ਦਾ ਜੀਵਨ ਕਾਲ ਦੱਸਿਆ ਜਾਂਦਾ ਜੀ। ਇਹ ਨਾਈ ਸਨ, ਜਿਹਨੂੰ ਤੁਸੀਂ ਬਾਰਬਰ ਵੀ ਕਹਿ ਸਕਦੇ ਹੋ। ਜਿਵੇਂ ਤੁਸੀਂ ਦੇਖਿਆ ਕਿ ਇਹ ਸਾਰੀਆਂ ਜਿਹੜੀਆਂ ਜਾਤਾਂ ਨੂੰ ਸਿੱਖ ਪੰਥ ਦੇ ਵਿੱਚ ਬੜੇ ਪਿਆਰ ਨਾਲ ਸਮਲਿਤ ਕੀਤਾ ਗਿਆ, ਇੱਕੋ ਪੱਧਰ ਤੇ ਕੀਤੀ, ਜਿਨ੍ਹਾਂ 'ਚ ਖੱਤਰੀ, ਜੱਟ, ਝਿਓਰ, ਚੀਂਬੇ, ਨਾਈ, ਇਹਨਾਂ ਦਾ ਯੋਗਦਾਨ ਰਿਹਾ ਜੀ। ਇਹਨਾਂ ਨੇ ਸ਼ੇਰ ਬਣ ਕੇ ਗੁਰੂ ਸਾਹਿਬ ਸਾਹਮਣੇ ਆਏ ਤੇ ਗੁਰੂ ਸਾਹਿਬ ਨੇ ਆਪੇ ਗੁਰੂ ਆਪੇ ਚੇਲਾ ਦਾ ਉਹਨਾਂ ਨੇ ਖਿਤਾਬ ਆਪਣੇ ਆਪ ਨੂੰ ਲਿਆ। ਆਪ ਹੀ ਗੁਰੂ ਸੀਗੇ ਜੀ, ਆਪ ਹੀ ਚੇਲਾ ਬਣੇ ਉਹਨਾਂ ਦੇ। ਉਹਨਾਂ ਨੇ ਕਿਹਾ ਕਿ ਮੈਂ ਆਪਣਾ ਨਿਭਾਇਆ ਵੀ। ਸੋ ਸਾਰੀ ਲੋਕਾਈ ਨੂੰ, ਸਾਰੇ ਸਿੱਖ ਪੰਥ ਨੂੰ, ਜਿਹੜੇ ਵੀ ਬੰਦੇ ਇਸ ਵਕਤ ਵਿਸਾਖੀ ਮਨਾ ਰਹੇ ਆ ਜੀ, ਉਹਨਾਂ ਨੂੰ ਵਿਸਾਖੀ ਦਿਵਸ ਦੀਆਂ PC 24 RE TV ਵੱਲੋਂ ਲੱਖ ਲੱਖ ਵਧਾਈਆਂ ਹੋਣ ਜੀ। ਇਹਦੇ ਨਾਲ ਅੱਜ ਸਿੱਖ ਡਿਵਾਈਡ ਹੋਣੇ ਆ, ਜਿੱਥੇ ਸਿੱਖਾਂ ਦੀ ਦਸਤਾਰ ਬਾਰੇ ਜਾਣਕਾਰੀ ਦਿੱਤੀ ਜਾਏਗੀ ਤੇ ਇਹਦੇ 'ਚ ਦੂਸਰੇ ਰਿਲੀਜਨ ਦੇ ਜਿਹੜੇ ਲੋਕ ਨੇ ਜਾਂ ਦੂਸਰੇ ਐਥਨੀਸਿਟੀ ਦੇ ਲੋਕ ਨੇ ਉਹ ਵੀ ਸ਼ਿਰਕਤ ਕਰਦੇ ਆ। ਇਹ ਇੱਕ ਬੜਾ ਵਧੀਆ ਉਹਨਾਂ ਨੇ ਉਪਰਾਲਾ ਕੀਤਾ ਜੀ। ਸਿੱਖ ਦਸਤਾਰਬੰਦੀ ਜ਼ਿਆਦਾ ਤੋਂ ਬਾਅਦ ਸ਼ੁਰੂ ਹੋਇਆ ਜਾਂ ਇੱਦਾਂ ਨੇੜੇ ਤੇੜੇ ਹੈਗਾ। ਤੇ ਹੁਣ ਅਸੀਂ ਆਪਣੇ ਅੱਗੇ ਪ੍ਰੋਗਰਾਮ ਵੱਲ ਥੋੜ੍ਹਾ ਜਿਹਾ ਵਾਅਦਾ ਕਰਦੇ ਹਾਂ ਜੀ। ਖੁਸ਼ੀਆਂ ਮਨਾਓ ਤੁਸੀਂ ਵਿਸਾਖੀ ਦੀਆਂ, ਤੁਹਾਨੂੰ ਪਰਮਾਤਮਾ ਤੰਦਰੁਸਤ ਰੱਖੇ। ਅੱਜ ਅਸੀਂ ਤੁਹਾਡੇ ਅੱਗੇ ਇੱਕ ਫੇਰ ਇੰਸਪੀਰੇਸ਼ਨ ਕੋਟ ਲੈ ਕੇ ਹਾਜ਼ਰ ਹੋਏ ਹਾਂ ਤੇ ਉਮੀਦ ਹੈ ਤੁਹਾਨੂੰ ਉਹ ਕੋਟ ਜਿਹੜੀ ਹੈ ਉਹ ਪਸੰਦ ਆਏਗੀ। ਉਹਨੂੰ ਤੁਸੀਂ ਕਿੱਦਾਂ ਲੈ ਕੇ ਅੱਗੇ ਚੱਲਦੇ ਹੋ, ਇਹ ਬੜਾ ਇੰਪੋਰਟੈਂਟ ਆ ਜ਼ਿੰਦਗੀ ਦੇ ਵਿੱਚ। ਇਸ ਚੀਜ਼ ਨੂੰ ਜਿਹੜੇ ਕੋਟਸ ਨੇ ਇਹਨਾਂ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਣਾ ਬਹੁਤ ਜ਼ਰੂਰੀ ਹੈ। ਆਦਤ ਪਾ ਲਵੋ ਕਿ ਅਸੀਂ ਇੱਕ ਕੋਟ ਹਰ ਰੋਜ਼ ਦੇਖਣੀ ਹੈ ਦਿਨ ਸ਼ੁਰੂਆਤ ਕਰਨ ਵੇਲੇ। ਉਹੀ ਸੋਚ ਲੈ ਕੇ ਤੁਸੀਂ ਉੱਠਦੇ ਹੋ। ਅਲਬਰਟ ਆਇਨਸਟੀਨ ਦੀ ਕੋਟ ਹੈ ਜੀ, ਕਹਿੰਦੇ ਹੈ ਕਿ ਲਾਈਫ ਇਜ਼ ਲਾਈਕ ਰਾਈਡਿੰਗ ਏ ਬਾਈਸਿਕਲ। To keep your balance, you must keep moving. You must keep moving. ਸ਼ਾਇਦ ਕੁਝ ਬੰਦੇ ਖੜ ਕੇ ਬਾਈਕ ਤੇ ਬੈਲੈਂਸ ਕਰ ਸਕਦੇ ਹੋਣ, ਪਰ ਜ਼ਿਆਦਾਤਰ ਮੈਂ ਤਾਂ ਖੈਰ ਨਹੀਂ ਕਰ ਸਕਦਾ, ਥੱਲੇ ਡਿੱਗ ਜਾਈਦਾ। ਜ਼ਿਆਦਾਤਰ ਲੋਕੀ ਜਿਹੜੇ ਆ ਖੜੀ ਬਾਈਕ ਤੋਂ ਥੱਲੇ ਡਿੱਗ ਜਾਂਦੇ ਆ। ਮੈਂ ਇਹ ਨਹੀਂ ਕਿਹਾ ਕਿ ਤੁਸੀਂ ਬਾਈਕ ਨੂੰ ਸਟੈਂਡ ਤੇ ਲਾ ਕੇ ਉੱਤੇ ਬੈਠ ਜਾਓ, ਉਸ ਖੜੀ ਬਾਈਕ ਦੀ ਗੱਲ ਨਹੀਂ ਕਰ ਰਿਹਾ। ਤੁਹਾਡਾ ਵਿਚਾਰ ਇਸ ਤੋਂ ਉਲਟਾ ਤਾਂ ਮੈਨੂੰ ਦੱਸ ਦਿਓ, ਆਪਾਂ ਆਇਨਸਟੀਨ ਸਾਹਿਬ ਨੂੰ ਚੈਲੰਜ ਕਰ ਲਾਂਗੇ। ਪਰ ਇਹਦਾ ਮਤਲਬ ਇਹੀ ਹੈ ਕਿ ਜੀਵਨ ਚਲਨੇ ਕਾ ਨਾਮ, ਚਲਤੇ ਰਹੋ ਸੁਬਹ ਸ਼ਾਮ। ਇਹ ਜਿਹੜੀ ਹੈ ਇਹੀ ਕਹਾਣੀ ਤੁਹਾਨੂੰ ਅੱਗੇ ਲੈ ਕੇ ਜਾਂਦੀ ਹੈ। ਖੜਨਾ, ਕਹਿੰਦੇ ਆ ਖੜਨ ਦੇ ਨਾਲ ਪਾਣੀ ਵੀ ਬਦਬੂ ਛੱਡ ਜਾਂਦਾ। ਪਰ ਪਾਣੀ ਬਣਾਉਣਾ ਚਾਹੁੰਦੇ ਹੋ ਜਾਂ ਇੱਕ ਸੁਗੰਧਿਤ ਝਰਨੇ ਵਾਲਾ ਪਾਣੀ ਬਣਾਉਣਾ ਚਾਹੁੰਦੇ ਹੋ ਜਿੱਥੇ ਲੋਕ ਖੜ ਕੇ ਫੋਟੋਆਂ ਖਿਚਾਉਂਦੇ ਆ। ਸੋ ਤੁਸੀਂ ਆਪਣੀ ਕਹਾਣੀ ਆਪ ਹੀ ਲਿਖਣੀ ਹੈ, ਕਿਸੇ ਨੇ ਨਹੀਂ ਲਿਖਣੀ। ਐਂਡ ਦੇयर ਇਜ਼ ਓਨਲੀ ਵਨ ਐਂਡ ਵਨ ਯੂ। ਹੋਰ ਕੋਈ ਕਰਨੀ ਚਾਹਾਂਗੇ ਕਿਉਂਕਿ ਅਸੀਂ ਕੋਈ ਨਾ ਕੋਈ ਪਰਸਨੈਲਿਟੀ ਬਾਰੇ ਗੱਲ ਕਰਦੇ ਹਾਂ। ਸ਼ਾਇਦ ਤੁਸੀਂ ਕਦੇ ਮੇਰੇ ਨਾਲ ਇਤਫਾਕ ਰੱਖਦੇ ਹੋ, ਕਦੇ ਨਾ ਇਤਫਾਕ ਰੱਖਦੇ ਹੋ, ਪਰ ਤੁਸੀਂ ਮੈਨੂੰ ਦੱਸੋਗੇ ਤਾਂ ਮੈਨੂੰ ਪਤਾ ਲੱਗੂਗਾ ਕਿ ਤੁਹਾਡੀ ਸੋਚ ਕਿੱਦਾਂ ਦੀ ਹੈਗੀ ਹੈ। ਆਪਾਂ ਗੱਲ ਕਰਨੀ ਚਾਹਾਂਗੇ ਸ਼੍ਰੀ OP ਜਿੰਦਲ, ਓਮ ਪ੍ਰਕਾਸ਼ ਜਿੰਦਲ ਦੀ, ਜਿਹੜੇ ਕਿ ਜਿੰਦਲ ਸਟੀਲ ਜਿੰਦਲ ਸਾਹਿਬ ਨੇ ਜਦੋਂ ਇਹਨਾਂ ਦਾ ਕੰਮ ਸ਼ੁਰੂ ਕੀਤਾ ਇਹਨਾਂ ਨੇ ਆਪਣਾ, ਤਾਂ ਇਹਨਾਂ ਨੇ ਪਹਿਲਾਂ ਬਕਟਸ ਬਣਾਉਣ ਦਾ ਕੰਮ ਸ਼ੁਰੂ ਕੀਤਾ। ਛੋਟੇ ਪੱਧਰ ਤੇ ਇਹ ਬਾਲਟੀਆਂ ਬਣਾਉਂਦੇ ਸੀ। ਬਾਲਟੀਆਂ ਬਣਾਉਂਦੇ ਇਹਨਾਂ ਨੂੰ ਕਿਧਰੇ ਮਹਿਸੂਸ ਹੋਇਆ ਕਿ ਯਾਰ ਜਿਹੜੇ ਵੀ ਪਾਈਪਾਂ ਬੈਂਡ ਕਿਉਂ ਲਿਖਿਆ ਜਾਂਦਾ। ਇਹਨਾਂ ਦੇ ਮਨ 'ਚ ਇੱਕ ਖਿਆਲ ਆਇਆ ਕਿ ਅਸੀਂ ਆਪਣੇ ਦੇਸ਼ ਦੇ ਵਿੱਚ ਹੀ ਸਟੀਲ ਦੀਆਂ ਪਾਈਪਾਂ ਬਣਾਉਣੀਆਂ ਨੇ। ਉਦੋਂ ਇਹਨਾਂ ਨੇ ਜਿੰਦਲ ਸਟੀਲਸ ਦੀ ਸ਼ੁਰੂਆਤ ਕੀਤੀ
ਜਿੰਦਲ ਗਰੁੱਪ ਆਫ ਇੰਡਸਟਰੀਜ਼ ਇੱਕ ਬੜਾ ਵੱਡਾ $30 ਬਿਲੀਅਨ ਦੀ ਨੈਟਵਰਥ ਆ, ਜਿਹੜੀ ਕਿ ਇਹਨਾਂ ਦੇ ਮੈਡਮ ਜਿਹੜੇ ਆ ਉਹਨਾਂ ਦੇ ਨਾਂ ਦੇ ਉੱਤੇ ਇਸ ਵਕਤ ਹੈਗੀ ਆ, ਤੇ ਇਹਨਾਂ ਦੇ ਬੱਚੇ ਚਲਾਉਂਦੇ। ਜਿੰਦਲ ਸਾਹਿਬ ਨਾਰਦਰਨ ਸਟੇਟ ਆਫ ਹਰਿਆਣਾ ਇੰਡੀਆ 'ਚ ਜਿਹੜੀ ਹੈਗੀ ਆ, ਉੱਥੇ ਪੈਦਾ ਹੋਏ 1930 ਅਗਸਤ 7 ਨੂੰ। ਤੇ ਇਹਨਾਂ ਦੇ ਜਿਹੜੇ ਟਰਸਟ ਰੱਖਦੇ ਸੀਗੇ, ਤੇ ਇਹਨਾਂ ਦਾ ਇੱਕ ਇਨਸਟਿੰਕਟ ਸੀ ਮਸ਼ੀਨ ਦੇ ਨਾਲ। ਕਹਿੰਦੇ ਸੀ ਹੀ ਟਾਕਸ ਟੂ ਦ ਮਸ਼ੀਨਸ, ਇੱਕ ਮੈਟਾਫੋਰ ਹੀ ਹੈ ਜੀ, ਹੀ ਟਾਕਸ ਟੂ ਦ ਮਸ਼ੀਨ। ਉਹਨਾਂ ਨੇ ਜਿਹੜੇ ਜਿੰਦਲ ਸਾਹਿਬ ਹੈ ਆਪਣੀ ਜਵਾਨੀ ਦਿਨਾਂ ਦੇ ਵਿੱਚ ਆਟੋਮੋਬਾਈਲ ਰਿਪੇਅਰ ਸ਼ਾਪਸ ਤੇ ਜਾਂਦੇ ਸਨ, ਉਹਨਾਂ ਨੂੰ ਵੋਲੰਟੀਅਰ ਕਰਦੇ ਸੀ ਕਿ ਮੈਂ ਤੁਹਾਡੀ ਮਦਦ ਕਰ ਦਿੰਦਾ, ਤੇ ਨਾਲ ਸਿੱਖਦੇ ਸੀ, ਮਕੈਨਿਜ਼ਮ ਸਮਝਣ ਦੀ ਕੋਸ਼ਿਸ਼ ਕਰਦੇ ਸੀਗੇ। ਤੇ ਉਸ ਤੋਂ ਬਾਅਦ ਜਦੋਂ ਇਹਨਾਂ ਦਾ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਜਵਾਨੀ ਜਦੋਂ ਇਹਨਾਂ ਨੇ ਦੇਖਿਆ ਕਿ ਮੇਡ ਇਨ ਇੰਗਲੈਂਡ ਲਿਖਿਆ ਹੁੰਦਾ, ਇਹਨਾਂ ਨੂੰ ਸ਼ਾਇਦ ਨਹੀਂ ਪਸੰਦ ਆਇਆ। ਉਹਨਾਂ ਨੇ ਕਿਹਾ ਕਿ ਜਿੱਥੇ ਮੇਡ ਇਨ ਇੰਗਲੈਂਡ ਕੱਟ ਕੇ ਮੇਡ ਇਨ ਇੰਡੀਆ ਲਿਖਿਆ ਜਾਏ, ਉਹੀ ਸਾਡੇ ਲਈ ਇੱਕ ਵਧੀਆ ਚੀਜ਼ ਆ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਹਿੰਦੁਸਤਾਨ ਦੇ ਤਾਂ ਪਾਈਪਾਂ ਬਣਦੇ ਹੀ ਨਹੀਂ ਗਈਆਂ, ਉਹਨਾਂ ਨੇ ਕਿਹਾ ਕਿ ਮੈਂ ਇਹ ਪਾਈਪਾਂ ਬਣਾਊਗਾ। ਬੜੀ ਛੋਟੀ ਉਮਰ ਦੇ ਵਿੱਚ ਉਹਨਾਂ ਨੇ 1952 ਦੇ ਵਿੱਚ ਆਪਣੀ ਇਨਵੈਸਟਮੈਂਟ ਲਾਈ ਜੀ 42,000 ਰੁਪਏ ਦੀ। ਜਦੋਂ 42,000 ਰੁਪਏ ਅੱਜ ਦੇ ਕਿ 42 ਲੱਖਾਂ ਦੇ ਬਰਾਬਰ ਹੋ ਸਕਦੇ ਆ। ਉਹਨਾਂ ਨੇ ਸਿੰਗਲ ਹੈਂਡਡਲੀ ਸਾਰੀ ਮਸ਼ੀਨ ਜਿਹੜੀ ਹੈ ਡਿਵੈਲਪ ਕੀਤੀ ਵਿਦਆਊਟ ਅ ਡਿਗਰੀ ਔਰ ਐਕਸਪੀਰੀਅੰਸ ਇਨ ਇੰਜੀਨੀਅਰਿੰਗ। ਪ੍ਰੋਜੈਕਟ ਖੋਲ੍ਹਿਆ ਜੀ 1969 ਦੇ ਵਿੱਚ ਕੋਲਕਾਤਾ ਦੇ ਵਿੱਚ। ਉਹਨਾਂ ਦਾ ਵਿਜ਼ਨ ਸੀਗਾ ਕਿ ਇੰਡੀਆ ਜਿਹੜਾ ਸੈਲਫ ਰਿਲਾਇੰਟ ਹੋਣਾ ਚਾਹੀਦਾ ਇਨ ਐਵਰੀ ਸੈਕਟਰ ਆਫ ਸਟੀਲ ਇੰਡਸਟਰੀ, ਜਿਸ ਕਰਕੇ ਇਹ ਟਾਈਕੂਨ ਬਣ ਗਏ। ਇਹਨਾਂ ਹਰਿਆਣਾ ਅਸੈਂਬਲੀ 'ਚ ਕੁਰੂਕਸ਼ੇਤਰ ਨੂੰ ਰਿਪਰੈਜ਼ੈਂਟ ਕਰਦੇ ਰਹੇ ਪਾਰਲੀਮੈਂਟ ਦੇ ਵਿੱਚ। MP ਸੀਗੇ ਜੀ 1996 ਦੇ ਵਿੱਚ। ਪਹਿਲੀ ਵਾਰੀ ਇੱਕ ਸੀਗਾ ਕਿ ਇੱਕ ਇੰਡਸਟਰੀਅਲਿਸਟ ਜਿਹੜਾ ਉਹ ਲੋਕ ਸਭਾ 'ਚ ਚੁਣਿਆ ਗਿਆ, ਲੋਅਰ ਹਾਊਸ ਆਫ ਪਾਰਲੀਮੈਂਟ ਇਨ ਇੰਡੀਆ, ਵਿਦ ਏ ਗ੍ਰੇਟ ਵਿਕਟਰੀ, ਕਿਉਂਕਿ ਇਹ ਡਾਊਨ ਟੂ ਅਰਥ ਪੂਰ ਨੂੰ ਇਹਨਾਂ ਨੇ ਬੜਾ ਸਹਾਰਾ ਦਿੱਤਾ। ਇਹਨਾਂ ਨੇ ਗਰਲ ਐਜੂਕੇਸ਼ਨ 'ਤੇ ਬਹੁਤ ਜ਼ੋਰ ਲਗਾਇਆ ਜੀ। ਤੇ ਜਿੱਥੇ ਲੋਕੀ ਕੰਧਾਂ ਦੇਖਦੇ ਸੀਗੇ ਯਾਰ ਅੱਗੇ ਤਾਂ ਕੋਈ ਜਾਣ ਨੂੰ ਰਸਤਾ ਹੀ ਨਹੀਂਗਾ, ਇਹ ਉਹਨਾਂ ਕੰਧਾਂ ਵਿੱਚ ਦਰਵਾਜ਼ੇ ਦੇਖਦੇ ਸੀਗੇ। ਸੋ ਇੰਨੀ ਵਧੀਆ ਫਿਲਾਸਫੀ ਦੇ ਉੱਤੇ ਇਹਨਾਂ ਨੇ ਜ਼ਿੰਦਗੀ ਕੀਤੀ। ਇਹਨਾਂ ਦੀ ਆਈਡੀਓਲੋਜੀ ਇਹੀ ਸੀਗੀ ਕਿ ਵੇਅਰ ਅਦਰਸ ਸੀ ਡੋਰ ਵਾਲਸ ਆਈ ਸੀ ਡੋਰਸ। ਉਹਦੇ ਨਾਲ ਇਹ ਕਿਤੇ ਦੇ ਕਿਤੇ ਚੱਲ ਗਏ। ਜ਼ਿੰਦਗੀ ਜਿਹੜੀ ਹੈ ਪਰ ਸਾਰੀ ਉਮਰ ਤੇ ਨਾਲ ਰਹਿੰਦੀ ਨਹੀਂ। ਇਹਨਾਂ ਦਾ ਮੰਦਭਾਗਾ ਇੱਕ ਐਕਸੀਡੈਂਟ ਹੋ ਗਿਆ ਜੀ ਮਾਰਚ 31, 2005 ਨੂੰ ਏਅਰ ਕ੍ਰੈਸ਼ ਦੇ ਵਿੱਚ ਇਹ ਪੂਰੇ ਹੋ ਗਏ। ਉਸ ਵੇਲੇ ਇਹ ਪਾਵਰ ਮਿਨਿਸਟਰ ਦੇ ਤੌਰ ਤੇ ਹੋਏ। ਇਹਨਾਂ ਦੇ ਸਾਰੇ ਐਮਪਾਇਰ ਨੂੰ ਜਿਹੜਾ ਇਕੱਲੇ ਬੰਦੇ ਨੇ ਗਰਾਊਂਡ ਲੈਵਲ ਤੋਂ ਖੜਾ ਕੀਤਾ ਸੀਗਾ, ਉਹਨੂੰ ਦੇਖਦੇ ਆ। ਇਹਨਾਂ ਨੂੰ ਲਾਈਫ ਟਾਈਮ ਅਚੀਵਮੈਂਟ ਅਵਾਰਡ ਦਿੱਤਾ ਗਿਆ ਜੀ ਬੰਗਾਲ ਚੈਂਬਰ ਆਫ ਕਾਮਰਸ ਐਂਡ ਇੰਡਸਟਰੀ for his outstanding contributions to the development of Indian steel industry। ਤੇ ਜਦੋਂ ਇਹ ਪੂਰੇ ਹੋ ਗਏ ਸੀ ਤੇ ਹੁਣ ਕਿਉਂਕਿ ਸਵਿਤਰੀ ਜਿੰਦਲ ਜੀ ਸੇਮ ਵੈਲਿਊਜ਼ ਲੈ ਕੇ ਅੱਗੇ ਚੱਲ ਰਹੇ ਆ ਤੇ ਉਹਨਾਂ ਦੇ ਨਕਸ਼ੇ ਕਦਮ ਦੇ ਵਿੱਚ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਚੱਲ ਰਹੇ ਆ। ਇਹ ਸੀ ਸਾਡੇ OP ਜਿੰਦਲ ਸਾਹਿਬ, ਜਿਹੜੀ ਕਿ ਸਾਡੇ ਹਿੰਦੁਸਤਾਨ ਦੇ ਇੱਕ ਜਿਨ੍ਹਾਂ ਨੇ ਮਾਰ ਕੇ ਮਾਰੇ ਆ ਦੇਸ਼ ਨੂੰ ਸਟੀਲ ਇੰਡਸਟਰੀ ਦੇ ਉੱਤੇ ਬੜਾ ਇੰਡੀਪੈਂਡੈਂਟ ਕੀਤਾ। ਉਹਨਾਂ ਦੇ ਬਾਰੇ ਇੱਕ ਛੋਟੀ ਜਿਹੀ ਝਾਤ ਡਿਟੇਲ ਦੇ ਵਿੱਚ ਤੁਸੀਂ ਜਾਣਨਾ ਚਾਹੋ ਤੇ ਥੋੜ੍ਹੀ ਜਿਹੀ ਰਿਸਰਚ ਕਰਨੀ ਪੈਣੀ ਹੈ। ਗੂਗਲ 'ਤੇ ਜਾਓਗੇ ਤੁਹਾਨੂੰ ਸਾਰਾ ਡਾਟਾ ਉੱਥੇ ਮਿਲ ਜਾਣਾ। ਅਸੀਂ ਇੱਕ ਛੋਟੀ ਜਿਹੀ ਗੱਲ ਕਰਾਂਗੇ ਕਿ ਕਾਰ ਜੈਕਿੰਗ ਆਇਆ, ਜਿਹੜਾ ਮੈਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਨਾ ਚਾਹੂੰਗਾ। ਤੁਸੀਂ ਹੈਰਾਨ ਹੋ ਜਾਣਾ ਹੈ ਕਿ ਇੰਨਾ ਡੇਅਰਿੰਗ ਅਟੈਂਪਟ ਕੀਤਾ ਗਿਆ ਕਾਰ ਜੈਕਿੰਗ ਦਾ। ਇਹ ਤੁਸੀਂ ਪਹਿਲਾਂ ਦੇਖ ਲਓ, ਫਿਰ ਆਪਾਂ ਉਹਦੇ ਬਾਰੇ ਥੋੜ੍ਹੀ ਜਿਹੀ ਗੱਲ ਕਰਦੇ ਹਾਂ ਕਿ ਉਹ ਕਾਰ ਜੈਕਿੰਗ ਜਿਹੜਾ ਹੋਇਆ ਉਹ ਕੀ ਹੋਇਆ ਤੇ ਉਹਦੇ ਤੇ ਮਤਲਬ ਤੁਹਾਡਾ ਕੀ ਪ੍ਰਤੀਕਿਰਿਆ। ਮੈਨੂੰ ਉਹਦੇ ਪ੍ਰਤੀਕਿਰਿਆ ਦਾ ਤੁਹਾਡਾ ਇੰਤਜ਼ਾਰ ਰਹੇਗਾ। ਅਸੀਂ ਹੁਣੇ ਤੁਹਾਡੇ ਅੱਗੇ ਉਹ ਵੀਡੀਓ ਜਿਹੜੀ ਹੈ ਪੇਸ਼ ਕਰਨ ਲੱਗੇ ਹਾਂ, ਉਸ 'ਤੇ ਨਜ਼ਰ ਮਾਰਿਓ। ਮੈਨੂੰ ਦੱਸਿਓ ਤੁਹਾਨੂੰ ਕਿੱਦਾਂ ਤੁਹਾਡੇ ਪ੍ਰਤੀਕਿਰਿਆ ਹੈਗੀ ਤੁਹਾਡੇ ਬਾਰੇ।
ਤੁਸੀਂ ਦੇਖ ਰਹੇ ਹੋ ਕਿ ਇੱਕ ਬੰਦਾ ਦੂਰੋਂ ਭੱਜਿਆ ਆ ਰਿਹਾ। Hey! What the fuck? Hey! Go out from there! Why are you fucking stealing my car? Just go back! Hey! Hey, my shit is there! Run! What the fuck? You fucking stupid! What the fuck is doing you? Come. Where you get me? ਸੋ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਇਹ ਸੱਜਣ ਦੂਰੋਂ ਭੱਜਿਆ ਆ ਰਿਹਾ ਤੇ ਇਹ ਜਿਹੜਾ ਫਾਦਰ ਸਾਹਿਬ ਨੇ ਆਪਣੇ ਛੋਟੇ ਬੱਚੇ ਨੂੰ ਇੱਕ ਨੂੰ ਤਾਂ ਕਾਰ 'ਚ ਬਿਠਾਏ ਆ, ਦੂਜੇ ਨੂੰ ਲੈ ਕੇ ਚੱਲੇ ਆ ਤੇ ਉਹਨਾਂ ਨੇ ਗਲਤੀ ਇਹ ਕੀਤੀ ਕਿ ਡੋਰ ਖੋਲ ਕੇ ਉਹਨੂੰ ਕਨਫਰਮ ਕਰਨ ਸੀਗਾ ਉਹਨਾਂ ਦਾ ਤੇ ਉਹਦੇ ਨਾਲ ਇਹ ਕਾਰ ਦੇ ਥੱਲੇ ਵੀ ਆ ਸਕਦੇ ਸੀ ਤੇ ਕੋਈ ਨਾ ਕੋਈ ਮੰਦਭਾਗੀ ਘਟਨਾ ਹੋ ਸਕਦੀ ਸੀਗੀ। ਜੇ ਤੁਸੀਂ ਤੁਹਾਡੇ ਘਰ ਅੱਗੇ ਇਦਾਂ ਦੀ ਘਟਨਾ ਹੁੰਦੇ ਦੇਖਦੇ ਹੋ ਤਾਂ ਮੈਂ ਸਮਝ ਸਕਦਾ ਕਿ ਇੱਕ ਇੰਪਲਸਿਵ ਰਿਐਕਸ਼ਨ ਆ। ਬੱਚਾ ਗੱਡੀ 'ਚ ਬੈਠਾ ਤੇ ਬੱਚਿਆਂ ਤੋਂ ਵੱਡੀ ਜਿਹੜੀ ਬੰਦੇ ਦਾ ਧਨ ਆ ਕੋਈ ਹੋ ਨਹੀਂ ਸਕਦਾ। ਬੱਚੇ ਹੀ ਬੱਚਿਆਂ ਪੇਰੈਂਟਸ ਦੀ ਵੈਲਥ ਹੁੰਦੇ ਆ। ਇਸ ਪਿਤਾ ਜੀ ਦਾ ਮੈਨੂੰ ਪੂਰਾ ਸਮਝ ਆਉਂਦਾ ਕਿ ਇਹਨਾਂ ਨੇ ਇਦਾਂ ਕੀਤਾ। ਸ਼ਾਇਦ ਮੈਂ ਵੀ ਉਸ ਵੇਲੇ ਹੁੰਦਾ ਇਦਾਂ ਕਰਦਾ, ਪਰ ਸ਼ੁਕਰ ਹੈ ਕਿ ਕੋਈ ਹੋਰ ਮੰਦਭਾਗੀ ਘਟਨਾ ਨਹੀਂ ਹੋਈ ਤੇ ਉਹ ਜਿਹੜਾ ਇਨਸਾਨ ਆ ਉਹ ਗੱਡੀ ਛੱਡ ਕੇ ਭੱਜ ਗਿਆ। ਪਰ ਗੱਡੀ ਵੀ ਉਹ ਫਾਰਵਰਡ ਗੇਅਰ ਦੇ ਵਿੱਚ ਲਗਾ ਕੇ ਭੱਜ ਗਿਆ ਤੇ ਗੱਡੀ ਅੱਗੇ ਜਾ ਕੇ ਸਲੋ ਸਪੀਡ ਦੇ ਉੱਤੇ ਬੱਚਾ ਵਿੱਚ ਗੱਡੀ 'ਚ ਬੈਠਾ। ਇਹ ਟਵਿੱਟਰ ਤੇ ਕਿਸੇ ਨੇ ਸ਼ੇਅਰ ਕੀਤੀ ਸੀ, ਮੈਂ ਟਵਿੱਟਰ ਤੋਂ ਇਹ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਸਿਰਫ ਇਹ ਹੈ ਕਿ ਜਦੋਂ ਤੁਸੀਂ ਇਦਾਂ ਬੱਚੇ ਲੈ ਕੇ ਜਾਂਦੇ ਹੋ ਤਾਂ ਪ੍ਰੀਕਾਸ਼ਨ ਇਹ ਲਵੋ ਕਿ ਤੁਸੀਂ ਸਾਰਾ ਪਰਿਵਾਰ ਪਹਿਲਾਂ ਉੱਥੇ ਜਾਣ ਵਾਲਾ ਖੜੇ ਹੋ, ਠੀਕ ਹੈ, ਤੇ ਉਸ ਤੋਂ ਸੀ ਤੇ ਜੇ ਇਹ ਥੋੜਾ ਜਿਹਾ ਵੀ ਡਿਲੇ ਹੋ ਜਾਂਦੇ ਤੇ ਜੋ ਗੱਡੀ ਲੈ ਕੇ ਭੱਜ ਜਾਂਦਾ ਤਾਂ ਬੱਚੀ ਵੀ ਨਾਲ ਚਲੀ ਜਾਂਦੀ। ਪਤਾ ਨਹੀਂ ਕੀ ਨੁਕਸਾਨ ਹੋਣਾ ਸੀਗਾ। ਪਰਮਾਤਮਾ ਦਾ ਸ਼ੁਕਰ ਹੈ ਕਿ ਉਹ ਹੋਇਆ ਨਹੀਂ, ਬਚਾਅ ਹੋ ਗਿਆ। ਇੱਦਾਂ ਹੀ ਜੁੜੇ ਰਹੋ, ਇਹ ਤੁਹਾਡੇ ਨਾਲ ਗੱਲ ਕਰਦੇ ਰਹਾਂਗੇ। ਸਾਡਾ ਅਸੀਂ ਨਾਮ ਇਹਦੇ 'ਚ ਹਲੇ ਰਿਕਾਰਡ ਨਹੀਂ ਕੀਤਾ। ਉਹ ਰਾਕੇਸ਼ ਜੋਸ਼ੀ ਲਾ ਆਫਿਸ ਤੋਂ 6291 ਸਟੀਲਸ ਐਵਨਿਊ ਵੈਸਟ ਯੂਨੀਅਨ ਨੰਬਰ 11 ਤੇ ਉਹਨਾਂ ਦਾ ਦਫ਼ਤਰ ਹੈ ਜੀ। 4162138600 ਤੁਸੀਂ ਉਹਨਾਂ ਨੂੰ ਕਾਲ ਕਰ ਸਕਦੇ ਹੋ। ਹਰ ਤਰ੍ਹਾਂ ਦੀ ਰੀਅਲ ਸਟੇਟ ਕਲੋਜ਼ਿੰਗ ਲਈ ਤੁਹਾਨੂੰ ਵਧੀਆ ਤੋਂ ਵਧੀਆ ਸਰਵਿਸ ਦਿੰਦੇ ਆ। ਬਹੁਤ ਚੰਗਾ ਕੰਮ ਕਰਦੇ ਜੀ। ਕੱਲ੍ਹ ਹੀ ਸਾਡੇ ਇੱਕ ਕਲਾਇੰਟਸ ਨੇ ਉਹਨਾਂ ਦੇ ਨਾਲ ਡਾਕੂਮੈਂਟ ਸਾਈਨ ਕੀਤੇ ਹੈ ਤੇ ਅੱਜ ਉਹਨਾਂ ਦੀ ਕਲੋਜ਼ਿੰਗ ਹੋਣ ਜਾ ਰਹੀ ਹੈ। ਤੁਹਾਨੂੰ ਪੂਰੀ ਸਪੋਰਟ ਕਰਦੇ ਆ, ਵਧੀਆ ਕੰਮ ਕਰਦੇ ਆ, ਇਹ ਮੇਰੀ ਗਾਰੰਟੀ ਹੈ। ਤੁਸੀਂ ਜਾ ਕੇ ਗੱਲ ਕਰਨਾ। ਜੇ ਤੁਹਾਨੂੰ ਕਿਸੇ ਸਪਾਂਸਰ ਕੋਲੋਂ ਮਾੜਾ ਹੁੰਗਾਰਾ ਮਿਲਦਾ ਤਾਂ ਕਿਰਪਾ ਕਰਕੇ ਮੈਨੂੰ ਜ਼ਰੂਰ ਦੱਸ ਦੇਣਾ ਕਿ ਇਹ ਰਿਸਪੌਂਸ ਆਇਆ ਸੀਗਾ। ਮੈਂ ਕੋਸ਼ਿਸ਼ ਕਰਾਂਗਾ ਉਹਨਾਂ ਨਾਲ ਗੱਲ ਕਰਕੇ ਅੱਗੇ ਤੋਂ ਇਹ ਹਰਕਤ ਨਾ ਹੋਵੇ, ਇਹੋ ਜਿਹੇ ਕੰਮ ਨਾ ਹੋਵੇ। ਮੈਂ ਤੁਹਾਡੇ ਉਹਦੇ ਲਈ ਗਾਰੰਟੀ ਲੈਣਾ। ਆਹ ਸਾਡਾ ਮੈਸੇਜ ਜ਼ਰੂਰ ਸੁਣ ਲੈਣਾ। ਕੀ ਤੁਸੀਂ ਕੈਨੇਡਾ ਆਉਣਾ ਚਾਹੁੰਦੇ ਹੋ? ਕੀ ਤੁਹਾਡੇ ਪੇਰੈਂਟਸ ਦਾ ਵੀਜ਼ਾ ਰਿਫਿਊਜ਼ ਹੋ ਗਿਆ? ਕਿਸੇ ਵੀ ਤਰ੍ਹਾਂ ਦੀ ਇਮੀਗ੍ਰੇਸ਼ਨ ਬਾਰੇ ਹੈਲਪਲਾਈਨ ਵਾਸਤੇ ਕਾਲ ਸੁਖੀ ਪਾਲ, ਜਿਹੜੇ ਕਿ ਰੈਗੂਲੇਟਡ ਕੈਨੇਡੀਅਨ ਇਮੀਗ੍ਰੇਸ਼ਨ ਕੰਸਲਟੈਂਟ ਹੈਗੇ ਆ। ਇਹਨਾਂ ਦੀ ਕੰਪਨੀ ਦਾ ਨਾਮ ਪਪੂਲਰ ਇਮੀਗ੍ਰੇਸ਼ਨ ਕੰਸਲਟੈਂਟ ਸਰਵਿਸ ਇੰਕ ਬਰੈਂਪਟਨ ਦੇ ਵਿੱਚ ਸਥਿਤ ਹੈ ਜੀ। ਇਹਨਾਂ ਦਾ ਫੋਨ ਨੰਬਰ 647 296 4575 ਹੈ। ਇਹਨਾਂ ਦਾ ਦਫ਼ਤਰ ਦਾ ਫੋਨ ਨੰਬਰ 905 790 8877। ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ ਜਾਂ ਇਹਨਾਂ ਨੂੰ ਈਮੇਲ ਕਰ ਸਕਦੇ ਹੋ sukhipal@popularimigration.com। ਕੀ ਤੁਸੀਂ ਇੰਸ਼ੋਰੈਂਸ ਜਾਂ ਇਨਵੈਸਟਮੈਂਟ ਲੈਣ ਬਾਰੇ ਸੋਚ ਰਹੇ ਹੋ? ਭੁਪਿੰਦਰ ਮਾਨੇ ਜੀ ਇੱਕ ਰੀਜਨਲ ਡਾਇਰੈਕਟਰ ਹੈਗੇ ਆ ਕਾਸਮੋਸ ਫਾਈਨੈਂਸ਼ੀਅਲ ਸੈਂਟਰ ਦੇ। ਇਹ ਤੁਹਾਨੂੰ ਬੜੀ ਹੀ ਵਧੀਆ ਇੰਸ਼ੋਰੈਂਸ ਤੇ ਇਨਵੈਸਟਮੈਂਟ ਬਾਰੇ ਰਾਏ ਦੇ ਸਕਦੇ ਨੇ। ਇਹਨਾਂ ਨੂੰ ਕਾਲ ਕਰ ਲੈਣਾ 647 448 6229। ਕੀ ਤੁਹਾਡਾ ਬਿਜ਼ਨਸ ਸਟਰਗਲ ਕਰ ਰਿਹਾ ਹੈ? ਕੀ ਤੁਹਾਨੂੰ ਸਮਝ ਨਹੀਂ ਆ ਰਿਹਾ ਕਿ ਬਿਜ਼ਨਸ ਦੀ ਪ੍ਰੋਡਕਟਿਵਿਟੀ ਕਿਸ ਤਰ੍ਹਾਂ ਵਧਾਈ ਜਾ ਸਕੇ? ਇਹਨਾਂ ਗੱਲਾਂ ਦਾ ਹੱਲ ਹੈ। ਅੱਜ ਹੀ ਕਾਲ ਕਰੋ ਰਵਿੰਦਰ ਧੁੱਗੀ ਜੀ ਨੂੰ, ਜਿਹੜੇ ਕਿ ਤੁਹਾਡੇ ਬਿਜ਼ਨਸ ਦੀ ਪੂਰੀ ਤਰ੍ਹਾਂ ਛਾਣ
ਛਾਣਬੀਨ ਕਰਕੇ ਤੁਹਾਨੂੰ ਨੁਕਸ ਲੱਭ ਕੇ ਉਹਨੂੰ ਫਿਕਸ ਵੀ ਕਰਨਾ ਦੱਸਣਗੇ ਤੇ ਤੁਹਾਡੀ ਪ੍ਰੋਡਕਟਿਵਿਟੀ ਵਧਾਉਣਗੇ। ਉਹਨਾਂ ਦਾ ਫੋਨ ਨੰਬਰ 416 807 7986 416 807 7986। ਰੀਅਲ ਏਸਟੇਟ ਸੰਬੰਧੀ ਜਾਂ ਮੌਰਗੇਜ ਸੰਬੰਧੀ ਕੋਈ ਵੀ ਜਾਣਕਾਰੀ ਲੈਣ ਲਈ ਮੈਨੂੰ ਕਾਲ ਕਰ ਲੈਣਾ। ਕਾਲ ਚੀਮਾ, ਮੈਂ ਅਕਾਲ ਮੌਰਗੇਜ ਦੇ ਨਾਲ ਜਿਹਦਾ ਲਾਇਸੈਂਸ ਨੰਬਰ 10845 ਹੈ, ਬਤੌਰ ਮੌਰਗੇਜ ਬ੍ਰੋਕਰ ਕੰਮ ਕਰਦਾ। ਇਹਦੇ ਨਾਲ ਹੀ ਮੈਂ ਰੀਅਲ ਏਸਟੇਟ ਦਾ ਬ੍ਰੋਕਰ ਵੀ ਹਾਂ ਤੇ ਰੀਮੈਕਸ ਪ੍ਰਾਈਮ ਪ੍ਰਾਪਰਟੀ ਦੇ ਨਾਲ ਕੰਮ ਕਰਦਾ ਹਾਂ। ਮੇਰਾ ਫੋਨ ਨੰਬਰ 647 333 2273 ਅਤੇ 647 328 3279 ਹੈ। ਕਿਸੇ ਤਰ੍ਹਾਂ ਦੀ ਸੇਵਾਵਾਂ ਲੈਣ ਲਈ ਰੀਅਲ ਏਸਟੇਟ ਸੰਬੰਧੀ ਜਾਂ ਮੌਰਗੇਜ ਸੰਬੰਧੀ ਮੈਨੂੰ ਕਾਲ ਜ਼ਰੂਰ ਕਰ ਲੈਣਾ। ਮਨੀਸ਼ਾ ਡਿਸਕਾਊਂਟ ਵੇਅਰ ਹਾਊਸ, ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਇਹਨਾਂ ਕੋਲ ਸਮਾਨ ਮਿਲਦਾ, ਹਿੰਦੁਸਤਾਨ ਤੇ ਪਾਕਿਸਤਾਨ ਦਾ। ਇਹਨਾਂ ਕੋਲ ਲੋਕਲ ਸਮਾਨ ਵੀ ਹੈ। ਇਹਨਾਂ ਦੇ ਕੋਲ ਹਰ ਤਰ੍ਹਾਂ ਦੀ ਡੀਲ ਅਵੇਲੇਬਲ ਹੈ। ਤੁਹਾਨੂੰ ਇੱਕ ਬਹੁਤ ਵਧੀਆ ਸਟੋਰ ਦੀ ਜਾਣਕਾਰੀ ਦੇ ਰਹੇ ਹਾਂ। ਰਵਿੰਦਰ ਗੁਪਤਾ ਜੀ ਨੂੰ ਕਾਲ ਕਰ ਲੈਣਾ 905 361 0773 ਤੇ। ਇਹ ਡਿਸਕਾਊਂਟ ਵੇਅਰ ਹਾਊਸ ਜਿਹੜਾ 377 ਬਰਨਮਥੋਰਪ ਰੋਡ ਈਸਟ ਮਿਸੀਸਾਗਾ, ਜਿਹੜਾ ਕਿ ਸੈਂਟਰਲ ਪਾਰਕਵੇ ਤੇ ਬਰਨਮਥੋਰਪ ਰੋਡ ਈਸਟ ਦੇ ਨਾਰਥ ਈਸਟ ਕਾਰਨਰ ਦੇ ਵਿੱਚ ਸਥਿਤ ਹੈ। ਉੱਥੇ ਤੁਸੀਂ ਪਾਸਪੋਰਟ ਦੀਆਂ ਫੋਟੋਆਂ ਵੀ ਖਿਚਵਾ ਸਕਦੇ ਹੋ। ਇਹਨਾਂ ਨੂੰ ਜਾਣਕਾਰੀ ਲਵੋ, ਇਹਨਾਂ ਨੂੰ ਕਾਲ ਕਰੋ 905 361 0773। ਕੀ ਤੁਸੀਂ ਆਪਣੇ ਅਕਾਊਂਟ ਇੱਕ ਬਹੁਤ ਹੀ ਚੰਗੇ ਤਰੀਕੇ ਨਾਲ ਕਰਵਾਉਣਾ ਚਾਹੁੰਦੇ ਹੋ? ਅੱਜ ਹੀ ਡੀਪੀ ਜੈਨ, ਜੋ ਕਿ ਡੀਪੀ ਜੈਨ ਪ੍ਰੋਫੈਸ਼ਨਲ ਕਾਰਪੋਰੇਸ਼ਨ ਦੇ ਕਰਤਾ ਧਰਤਾ ਨੇ, ਉਹਨਾਂ ਨੂੰ ਕਾਲ। ਉਹਨਾਂ ਦਾ ਫੋਨ ਨੰਬਰ 790 93 27 905 790 9327 ਅਤੇ ਉਹਨਾਂ ਦਾ ਸੈੱਲ ਨੰਬਰ 416 305 0080 416 305 0080। ਇਹਨਾਂ ਦਾ ਦਫ਼ਤਰ ਯੂਨਿਟ ਨੰਬਰ 6 30 ਇੰਟਰਮੋਡਲ ਡਰਾਈਵ, ਬਰੈਂਪਟਨ, ਓਨਟਾਰੀਓ ਵਿਖੇ ਹੈ। ਸਭ ਤੋਂ ਵਧੀਆ ਕੰਮ ਕਰਦੇ ਨੇ। ਇਹਨਾਂ ਦੀ ਰੈਪੂਟੇਸ਼ਨ ਬਹੁਤ ਹੀ ਜ਼ਿਆਦਾ ਚੰਗੀ ਹੈ। ਡੀਪੀ ਜੈਨ ਨੂੰ ਅੱਜ ਹੀ ਤੁਸੀਂ ਸੰਪਰਕ ਕਰੋ ਅਤੇ ਭਰੋਸੇਯੋਗ ਅਕਾਊਂਟਿੰਗ ਦੀਆਂ ਸੇਵਾਵਾਂ ਦਾ ਲਾਭ ਉਠਾਓ। ਜੇ ਤੁਸੀਂ ਆਪਣਾ ਬਿਜ਼ਨਸ PC24 RETV ਦੇ ਵਿੱਚ ਸਪਾਂਸਰ ਕਰਵਾਉਣਾ ਚਾਹੁੰਦੇ ਹੋ ਤੇ ਅੱਜ ਹੀ ਪਾਲ ਚੀਮਾ ਨੂੰ 647 333 2273 ਤੇ ਕਾਲ ਕਰ ਲਵੋ। ਅਸੀਂ ਕੋਈ ਵੀ ਚਾਰਜ ਨਹੀਂ ਕਰਦੇ। ਇਹ ਸੇਵਾ ਬਿਲਕੁਲ ਮੁਫਤ ਪ੍ਰਦਾਨ ਕੀਤੀ ਜਾਂਦੀ ਹੈ। ਪਾਲ ਚੀਮਾ 647 333 2273। ਕੀ ਤੁਸੀਂ ਕੈਨੇਡਾ ਆਉਣਾ ਚਾਹੁੰਦੇ ਹੋ? ਕੀ ਤੁਹਾਡੇ ਪੇਰੈਂਟਸ ਦਾ ਵੀਜ਼ਾ ਰਿਫਿਊਜ਼ ਹੋ ਗਿਆ? ਕਿਸੇ ਵੀ ਤਰ੍ਹਾਂ ਦੀ ਇਮੀਗ੍ਰੇਸ਼ਨ ਬਾਰੇ ਹੈਲਪਲਾਈਨ ਵਾਸਤੇ ਕਾਲ ਸੁਖੀ ਪਾਲ, ਜਿਹੜੀ ਕਿ ਰੈਗੂਲੇਟਡ ਕੈਨੇਡੀਅਨ ਇਮੀਗ੍ਰੇਸ਼ਨ ਕੰਸਲਟੈਂਟ ਹੈਗੇ ਆ। ਇਹਨਾਂ ਦੀ ਕੰਪਨੀ ਦਾ ਨਾਮ ਪਪੂਲਰ ਇਮੀਗ੍ਰੇਸ਼ਨ ਕੰਸਲਟੈਂਟ ਸਰਵਿਸ ਇੰਕ, ਬਰੈਂਪਟਨ ਦੇ ਵਿੱਚ ਸਥਿਤ ਹੈ ਜੀ। ਇਹਨਾਂ ਦਾ ਫੋਨ ਨੰਬਰ 647 296 4575 ਹੈ। ਇਹਨਾਂ ਦਾ ਦਫ਼ਤਰ ਦਾ ਫੋਨ ਨੰਬਰ 905 790 8877। ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ ਜਾਂ ਇਹਨਾਂ ਨੂੰ ਈਮੇਲ ਕਰ ਸਕਦੇ ਹੋ sukhipal@popularimmigration.com। ਕੀ ਤੁਸੀਂ ਇੰਸ਼ੋਰੈਂਸ ਜਾਂ ਇਨਵੈਸਟਮੈਂਟ ਲੈਣ ਬਾਰੇ ਸੋਚ ਰਹੇ ਹੋ? ਭੁਪਿੰਦਰ ਮਾਨੇ ਜੀ ਇੱਕ ਰੀਜਨਲ ਡਾਇਰੈਕਟਰ ਹੈਗੇ ਆ ਕਾਸਮੋਸ ਫਾਈਨੈਂਸ਼ੀਅਲ ਸੈਂਟਰ ਦੇ। ਇਹ ਤੁਹਾਨੂੰ ਬੜੀ ਹੀ ਵਧੀਆ ਇੰਸ਼ੋਰੈਂਸ ਤੇ ਇਨਵੈਸਟਮੈਂਟ ਬਾਰੇ ਰਾਏ ਦੇ ਸਕਦੇ ਨੇ। ਇਹਨਾਂ ਨੂੰ ਕਾਲ ਕਰ ਲੈਣਾ 647 448 6229। ਕੀ ਤੁਹਾਡਾ ਬਿਜ਼ਨਸ ਸਟਰਗਲ ਕਰ ਰਿਹਾ ਹੈ? ਕੀ ਤੁਹਾਨੂੰ ਸਮਝ ਨਹੀਂ ਆ ਰਿਹਾ ਕਿ ਬਿਜ਼ਨਸ ਦੀ ਪ੍ਰੋਡਕਟਿਵਿਟੀ ਕਿਸ ਤਰ੍ਹਾਂ ਵਧਾਈ ਜਾ ਸਕੇ? ਇਹਨਾਂ ਗੱਲਾਂ ਦਾ ਹੱਲ ਹੈ। ਅੱਜ ਹੀ ਕਾਲ ਕਰੋ ਰਵਿੰਦਰ ਧੁੱਗੀ ਜੀ ਨੂੰ, ਜਿਹੜੇ ਕਿ ਤੁਹਾਡੇ ਬਿਜ਼ਨਸ ਦੀ ਪੂਰੀ ਤਰ੍ਹਾਂ ਛਾਣਬੀਨ ਕਰਕੇ ਤੁਹਾਨੂੰ ਨੁਕਸ ਲੱਭ ਕੇ ਉਹਨੂੰ ਫਿਕਸ ਵੀ ਕਰਨਾ ਦੱਸਣਗੇ ਤੇ ਤੁਹਾਡੀ ਪ੍ਰੋਡਕਟਿਵਿਟੀ ਵਧਾਉਣਗੇ। ਉਹਨਾਂ ਦਾ ਫੋਨ ਨੰਬਰ 416 807 7986 416 807 7986। ਰੀਅਲ ਏਸਟੇਟ ਸੰਬੰਧੀ ਜਾਂ ਮੌਰਗੇਜ ਸੰਬੰਧੀ ਕੋਈ ਵੀ ਜਾਣਕਾਰੀ ਲੈਣ ਲਈ ਮੈਨੂੰ ਕਾਲ ਕਰ ਲੈਣਾ। ਕਾਲ ਚੀਮਾ, ਮੈਂ ਅਕਾਲ ਮੌਰਗੇਜ ਦੇ ਨਾਲ ਜਿਹਦਾ ਲਾਇਸੈਂਸ ਨੰਬਰ 10845 ਹੈ, ਬਤੌਰ ਮੌਰਗੇਜ ਬ੍ਰੋਕਰ ਕੰਮ ਕਰਦਾ। ਇਹਦੇ ਨਾਲ ਹੀ ਮੈਂ ਰੀਅਲ ਏਸਟੇਟ ਦਾ ਬ੍ਰੋਕਰ ਵੀ ਹਾਂ ਤੇ ਰੀਮੈਕਸ ਪ੍ਰਾਈਮ ਪ੍ਰਾਪਰਟੀ ਦੇ ਨਾਲ ਕੰਮ ਕਰਦਾ ਹਾਂ। ਮੇਰਾ ਫੋਨ ਨੰਬਰ 647 333 2273 ਅਤੇ 647 328 3279 ਹੈ। ਕਿਸੇ ਤਰ੍ਹਾਂ ਦੀ ਸੇਵਾਵਾਂ ਲੈਣ ਲਈ ਰੀਅਲ ਏਸਟੇਟ ਸੰਬੰਧੀ ਜਾਂ ਮੌਰਗੇਜ ਸੰਬੰਧੀ ਮੈਨੂੰ ਕਾਲ ਜ਼ਰੂਰ ਕਰ ਲੈਣਾ। ਮਨੀਸ਼ਾ ਡਿਸਕਾਊਂਟ ਵੇਅਰ ਹਾਊਸ, ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਇਹਨਾਂ ਕੋਲ ਸਮਾਨ ਮਿਲਦਾ, ਹਿੰਦੁਸਤਾਨ ਤੇ ਪਾਕਿਸਤਾਨ ਦਾ। ਇਹਨਾਂ ਕੋਲ ਲੋਕਲ ਸਮਾਨ ਵੀ ਹੈ। ਇਹਨਾਂ ਦੇ ਕੋਲ ਹਰ ਤਰ੍ਹਾਂ ਦੀ ਡੀਲ
ਅਵੇਲੇਬਲ ਹੈ। ਤੁਹਾਨੂੰ ਇੱਕ ਬਹੁਤ ਵਧੀਆ ਸਟੋਰ ਦੀ ਜਾਣਕਾਰੀ ਦੇ ਰਹੇ ਹਾਂ। ਰਵਿੰਦਰ ਗੁਪਤਾ ਜੀ ਨੂੰ ਕਾਲ ਕਰ ਲੈਣਾ 905 361 0773 ਤੇ ਇਹ ਡਿਸਕਾਊਂਟ ਵੇਅਰ ਹਾਊਸ ਜਿਹੜਾ 377 ਬਰਨਮਥੋਰਪ ਰੋਡ ਈਸਟ ਮਿਸੀਸਾਗਾ ਜਿਹੜਾ ਕਿ ਸੈਂਟਰਲ ਪਾਰਕਵੇ ਤੇ ਬਰਨਮਥੋਰਪ ਰੋਡ ਈਸਟ ਦੇ ਨਾਰਥ ਈਸਟ ਕਾਰਨਰ ਦੇ ਵਿੱਚ ਸਥਿਤ ਹੈ। ਉੱਥੇ ਤੁਸੀਂ ਪਾਸਪੋਰਟ ਦੀਆਂ ਫੋਟੋਆਂ ਵੀ ਖਿਚਵਾ ਸਕਦੇ ਹੋ। ਇਹਨਾਂ ਨੂੰ ਜਾਣਕਾਰੀ ਲਵੋ, ਇਹਨਾਂ ਨੂੰ ਕਾਲ ਕਰੋ 905 361 0773। ਕੀ ਤੁਸੀਂ ਆਪਣੇ ਅਕਾਊਂਟ ਇੱਕ ਬਹੁਤ ਹੀ ਚੰਗੇ ਤਰੀਕੇ ਨਾਲ ਕਰਵਾਉਣਾ ਚਾਹੁੰਦੇ ਹੋ? ਅੱਜ ਹੀ ਡੀਪੀ ਜੈਨ ਜੋ ਕਿ ਡੀਪੀ ਜੈਨ ਪ੍ਰੋਫੈਸ਼ਨਲ ਕਾਰਪੋਰੇਸ਼ਨ ਦੇ ਕਰਤਾ ਧਰਤਾ ਨੇ, ਉਹਨਾਂ ਨੂੰ ਕਾਲ, ਉਹਨਾਂ ਦਾ ਫੋਨ ਨੰਬਰ 790 9327 905 790 9327 ਅਤੇ ਉਹਨਾਂ ਦਾ ਸੈੱਲ ਨੰਬਰ 416 305 0080 416 305 0080। ਇਹਨਾਂ ਦਾ ਦਫ਼ਤਰ ਯੂਨਿਟ ਨੰਬਰ 6 30 ਇੰਟਰਮੋਡਲ ਡਰਾਈਵ ਬਰੈਂਪਟਨ ਓਨਟਾਰੀਓ ਵਿਖੇ ਹੈ। ਸਭ ਤੋਂ ਵਧੀਆ ਕੰਮ ਕਰਦੇ ਨੇ। ਇਹਨਾਂ ਦੀ ਰੈਪੂਟੇਸ਼ਨ ਬਹੁਤ ਹੀ ਜ਼ਿਆਦਾ ਚੰਗੀ ਹੈ। ਡੀਪੀ ਜੈਨ ਨੂੰ ਅੱਜ ਹੀ ਤੁਸੀਂ ਸੰਪਰਕ ਕਰੋ ਅਤੇ ਭਰੋਸੇਯੋਗ ਅਕਾਊਂਟਿੰਗ ਦੀਆਂ ਸੇਵਾਵਾਂ ਦਾ ਲਾਭ ਉਠਾਓ। ਜੇ ਤੁਸੀਂ ਆਪਣਾ ਬਿਜ਼ਨਸ PC24 RETV ਦੇ ਵਿੱਚ ਸਪਾਂਸਰ ਕਰਵਾਉਣਾ ਚਾਹੁੰਦੇ ਹੋ ਤੇ ਅੱਜ ਹੀ ਪੌਲ ਚੀਮਾ ਨੂੰ 647 333 2273 ਤੇ ਕਾਲ ਕਰ ਲਵੋ। ਅਸੀਂ ਕੋਈ ਵੀ ਚਾਰਜ ਨਹੀਂ ਕਰਦੇ। ਇਹ ਸੇਵਾ ਬਿਲਕੁਲ ਮੁਫਤ ਪ੍ਰਦਾਨ ਕੀਤੀ ਜਾਂਦੀ ਹੈ। ਪੌਲ ਚੀਮਾ 647 333 2273। PC24 RETV ਵਿੱਚ ਤੁਹਾਡਾ ਮੁੜ ਤੋਂ ਸਵਾਗਤ ਹੈ ਜੀ। ਅਸੀਂ ਕੱਲ ਆਪਣੇ ਨਾਲ ਇੱਕ ਗੈਸਟ ਲੈ ਕੇ ਆਏ ਸੀਗੇ, ਸਰਦਾਰ ਸਵਰਨਜੀਤ ਜੀ, ਜਿਨ੍ਹਾਂ ਨੇ ਕਿ ਇੱਕ ਚਾਨਣਾ ਪਾਇਆ ਕਿ ਉਹ ਕਿੰਨਾ ਨੇਕ ਕੰਮ ਕਰ ਰਹੇ ਸਨ। ਉਹਨਾਂ ਨੇ ਇੱਕ ਆਰਗੇਨਾਈਜੇਸ਼ਨ ਬਣਾਈ ਹੈ, ਨਾਟ ਫॉर ਪ੍ਰੋਫਿਟ ਆਰਗੇਨਾਈਜੇਸ਼ਨ, ਜਿਹਦਾ ਨਾਮ ਸਰਵ ਗॉड ਸਰਵ ਹਿਊਮੈਨਿਟੀ SHSG.co.in। ਉਹ ਇੱਕ ਬੜੇ ਹੀ ਸੂਝਵਾਨ ਪੜ੍ਹੇ ਲਿਖੇ ਵਿਅਕਤੀ ਨੇ, ਜਿਨ੍ਹਾਂ ਦਾ ਆਪਣਾ ਕਾਰੋਬਾਰ ਵੀ ਹੈਗਾ, ਪਰ ਕਾਰੋਬਾਰ ਦੇ ਨਾਲ ਨਾਲ ਉਹਨਾਂ ਦਾ ਜਿਹੜਾ ਮੁੱਖ ਰੁਝਾਨ ਆ ਉਹ ਲੋਕਾਂ ਦੀ ਸੇਵਾ ਕਰਨਾ। ਉਸ ਸੇਵਾ ਦੇ ਵਿੱਚ ਖਾਸ ਕਰਕੇ ਉਹ ਭਾਈ ਪੂਰਨ ਸਿੰਘ ਦੇ ਚਰਨ ਕਮਲਾਂ ਤੇ ਉਹਨਾਂ ਦੇ ਕਦਮਾਂ ਤੇ ਕਦਮ ਚਰਨ ਚਿੰਨ੍ਹਾਂ ਦੇ ਚੱਲ ਰਹੇ ਨੇ। ਗਲਤੀ ਮਾਫ ਕਰ ਦੇਣਾ, ਥੋੜੀ ਜ਼ੁਬਾਨ ਸ਼ਾਇਦ ਕਈ ਵਾਰ ਅੱਖਰ ਨਹੀਂ ਸੁਝਦੇ ਠੀਕ। ਉਹਨਾਂ ਦੇ ਪਦ ਚਿੰਨ੍ਹਾਂ ਦੇ ਚੱਲ ਰਹੇ ਨੇ ਤੇ ਉਹ ਸਪਾਈਨਲ ਕਾਰਡ ਇੰਜਰੀ ਦੇ ਜਿਹੜੇ ਪੇਸ਼ੈਂਟਸ ਆ ਉਹਨਾਂ ਦਾ ਇਲਾਜ ਫ੍ਰੀ ਕਰਵਾਉਂਦੇ ਆ। ਉਹਨਾਂ ਦੇ ਕੋਲ ਪੂਰੀ ਇਨਫਰਾਸਟ੍ਰਕਚਰ ਅਵੇਲੇਬਲ ਹੈ। ਉਹਨੇ ਆਪਣੇ ਪੱਲਿਓਂ ਪੈਸੇ ਲਗਾ ਕੇ ਇਹ ਸਾਰਾ ਕੰਮ ਨੇਪਰੇ ਚਾੜਿਆ। ਉਹ 320 ਬੱਚਿਆਂ ਦੀ ਫੀਸ ਹਰ ਸਾਲ ਭਰਦੇ ਨੇ। ਇੱਕ ਬੱਚੇ ਨੂੰ MBBS ਕਰਾਉਂਦੇ ਨੇ। ਉਹਨਾਂ ਨੇ ਕਿੰਨੇ ਹੀ ਮਕਾਨ ਦੇ ਲੋਕਾਂ ਕੋਲੋਂ ਨੱਕ ਬੰਦ ਕਰਕੇ ਲੋਕੀ ਲੰਘ ਜਾਂਦੇ ਆ, ਉਹਨਾਂ ਨੇ ਚੱਕ ਕੇ ਸਾਫ਼ ਸਵੱਛ ਕਰਕੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਨਵੀਂ ਰੋਸ਼ਨੀ ਦਾ ਆਗਮਨ ਕਰਵਾਇਆ। ਇਹੋ ਜਿਹੇ ਸੱਜਣ ਸਰਦਾਰ ਸਵਰਨਜੀਤ ਸਿੰਘ ਜੀ ਸਾਡੇ ਨਾਲ ਕੱਲ ਜੁੜੇ ਸੀਗੇ PC24। ਮੈਂ ਤੁਹਾਡੇ ਨਾਲ ਗੱਲ ਇਸ ਲਈ ਕਰ ਰਿਹਾ ਕਿ ਤੁਸੀਂ ਉਹਨਾਂ ਦੀ ਸੰਸਥਾ ਨੂੰ ਸਰਵ ਗॉड ਸਰਵ ਹਿਊਮੈਨਿਟੀ SGSH.co.in ਗੂਗਲ ਤੇ ਸਰਚ ਕਰ ਲਿਓ, ਸਰਵ ਗॉड ਸਰਵ ਹਿਊਮੈਨਿਟੀ, ਜਾਂ ਤੁਸੀਂ ਉਹਨੂੰ ਫੇਸਬੁੱਕ ਤੇ ਸਰਚ ਕੀ ਮੋਟੀ ਤਿਲ ਫੁੱਲ ਸੇਵਾ ਤੁਸੀਂ ਕਰ ਸਕਦੇ ਹੋ। 10 15 20 ਡਾਲਰ ਜੋ ਵੀ ਹੈਗੇ ਆ, ਕਿਉਂਕਿ ਉੱਥੇ ਹਿੰਦੁਸਤਾਨ ਦੇ ਵਿੱਚ ਉਹਦੀ ਬੜੀ ਅਹਿਮੀਅਤ ਆ। ਜੇ ਤੁਸੀਂ ਉਹਨਾਂ ਨੂੰ ਸਪੋਰਟ ਕਰੋਗੇ ਤਾਂ ਮੈਂ ਚਾਹੂੰਗਾ ਸੋਚੂੰਗਾ ਕਿ ਜੀ ਤੁਸੀਂ ਇੱਕ ਬੜਾ ਨੇਕ ਕੰਮ ਕੀਤਾ, ਤੁਹਾਨੂੰ ਖੁਸ਼ੀ ਪ੍ਰਾਪਤ ਹੋਏਗੀ, ਕਿਉਂਕਿ ਉਹ ਬਿਲਕੁਲ ਨਿਸਫਲ ਸੇਵਾ ਕਰ ਰਹੇ ਹੈ। ਸਪੋਰਟ ਉਹਨਾਂ ਨੂੰ ਮਿਲ ਰਹੀ ਹੈ, ਉਹਨਾਂ ਨੇ ਕੋਈ ਸਪੈਸ਼ਲ ਮੰਗੀ ਨਹੀਂ। ਪਰ ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ ਕਿ ਤੁਸੀਂ ਉਹਨਾਂ ਨੂੰ ਜਾ ਕੇ ਪਲੀਜ਼ ਸਪੋਰਟ ਜ਼ਰੂਰ ਕਰਨਾ। ਤੁਹਾਡੀ ਸਪੋਰਟ ਦੇ ਨਾਲ ਇਹੋ ਜਿਹੇ ਅਦਾਰੇ ਚੱਲਦੇ ਆ ਤੇ ਲੋਕਾਂ ਦਾ ਭਲਾ ਕਰਦੇ। ਮਾਰਕੀਟ ਜਿਹੜੀ ਹੈ ਇੰਨੀ ਮਾੜੀ ਵੀ ਨਹੀਂ ਜਿੰਨੀ ਉਹਨਾਂ ਨੂੰ ਇਸ ਵਕਤ ਲੱਗਦੀ ਹੈ। ਮੈਂ ਤੁਹਾਨੂੰ ਨਾਲ ਕੱਲ ਡਾਟਾ ਸ਼ੇਅਰ ਕੀਤਾ ਸੀਗਾ ਕਿ ਉਹ ਕੀ ਚੀਜ਼ਾਂ ਸਾਡੇ ਨਾਲ ਚੱਲ ਰਹੀਆਂ। ਉਹਦੇ ਡਾਟਾ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਕੋਈ ਐਡੀ ਵੱਡੀ ਲੰਬੀ ਚੌੜੀ ਖਬਰ ਨਹੀਂ ਗੀ ਕਿ ਯਾਰ ਪਤਾ ਨਹੀਂ ਕੀ ਪਹਾੜ ਟੁੱਟ ਗਿਆ ਕਿ ਜੀ ਹੁਣ ਮਾਰਕੀਟ ਜਿਹੜੀ ਹੈ
ਟੁੱਟ ਗਈ, ਥੱਲੇ ਹੋ ਗਈ, ਕੀ ਹੋਣਾ ਕੀ ਨਹੀਂ ਹੋਣਾ, ਇਹੋ ਜਿਹੀਆਂ ਗੱਲਾਂ ਦੇ ਵਿੱਚ ਮੈਂ ਤਾਂ ਮਾਰਕੀਟ ਜਿਹੜੀ ਹੈ ਇਹ ਆਪਣੀ ਜਿਹੜੀ ਤੌਰ 'ਤੇ ਇਹ ਚੱਲੀ ਜਾਂਦੀ ਹੈ। ਇਹਨੂੰ ਚੱਲੀ ਜਾਣ ਦਿਓ, ਇੰਨਾ ਫਿਕਰ ਨਾ ਕਰੋ, ਸਟ੍ਰੈਸ ਨਾ ਲਵੋ। ਮੈਂ ਤੁਹਾਡੇ ਨਾਲ ਇੱਕ ਗ੍ਰਾਫ ਸ਼ੇਅਰ ਕਰਨ ਲੱਗਾ, ਤੁਸੀਂ ਗ੍ਰਾਫ 'ਤੇ ਨਜ਼ਰ ਮਾਰਿਓ, ਫਿਰ ਆਪਾਂ ਉਸ ਤੋਂ ਬਾਅਦ ਅਗਲੀ ਗੱਲ ਕਰਦੇ ਹਾਂ। ਉਹ ਤੁਸੀਂ ਗ੍ਰਾਫ ਆ ਤੁਹਾਡੇ ਸਾਹਮਣੇ ਗ੍ਰਾਫ ਪੇਸ਼ ਹੈ। ਜੇ ਤੁਹਾਨੂੰ ਮੇਰੀ ਆਵਾਜ਼ ਆ ਰਹੀ ਹੈ ਤਾਂ ਤੁਸੀਂ ਦੇਖਦੇ ਹੋ ਕਿ ਇਹ ਜਿਹੜੀ ਹੈ ਫੈਬਰਵਰੀ ਟੂ ਡੇਟ ਆਪਾਂ ਕੱਲ ਡਾਟਾ ਡਿਸਕਸ ਕੀਤਾ ਸੀਗਾ ਮਾਰਕੀਟ ਦਾ, ਕਿ ਜਿਹੜੀ ਨੀਲੇ ਰੰਗ ਦੀ ਲਾਈਨ ਹੈਗੀ ਆ ਉਹ ਦੱਸਦੀ ਹੈ ਕਿ ਪ੍ਰਾਈਸ ਕਿੱਦਾਂ ਉੱਪਰ ਗਏ। ਇਹ ਫਰਵਰੀ ਤੋਂ ਅੱਜ ਤੱਕ, ਜਿੰਨੇ ਅੱਜ ਤੱਕ ਨਹੀਂ 10 ਤਰੀਕ ਤੱਕ ਦਾ ਡਾਟਾ, ਇਹ 10 ਅਪ੍ਰੈਲ ਤੱਕ ਦਾ, ਤੇ ਫਿਰ ਹੈਗਾ ਫਰਵਰੀ ਤੋਂ ਮਾਰਚ ਤੱਕ ਦਾ ਡਾਟਾ। ਕਿਉਂਕਿ ਹਲੇ ਮਹੀਨਾ ਪੂਰਾ ਨਹੀਂ ਹੋਇਆ, ਸਾਡੇ ਕੋਲ ਪੂਰਾ ਡਾਟਾ ਨਹੀਂ ਆਇਆ, ਇਸ ਕਰਕੇ ਅਸੀਂ ਫਰਵਰੀ ਤੇ ਮਾਰਚ ਦੇ ਡਾਟੇ ਨੂੰ ਜ਼ਿਆਦਾ ਰਿਪਰੈਜ਼ੈਂਟੇਟਿਵ ਸਮਝ ਕੇ ਚੱਲਾਂਗੇ। ਇਹ ਫਰਵਰੀ ਤੇ ਮਾਰਚ ਦਾ ਡਾਟਾ ਤੁਹਾਡੇ ਹੁਣ ਅੱਖਾਂ ਦੇ ਸਾਹਮਣੇ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਡਾਟਾ ਦੇ ਵਿੱਚ ਜੋ ਚੱਲ ਰਿਹਾ ਹੈ ਉਹ ਹੈ ਕਿ ਪ੍ਰਾਈਸ ਜਿਹੜੇ ਹੈ ਡ੍ਰੌਪ ਹੋਏ ਹੈ ਕੁਝ ਘਰਾਂ ਦੇ ਜ਼ਿਆਦਾ ਹੱਦ ਤੱਕ, ਪਰ ਜਿਹੜਾ ਮੇਜਰ ਹੈਗਾ ਉਹ ਇੰਨੇ ਜ਼ਿਆਦਾ ਨਹੀਂ ਗਿਰੇ ਕਿ ਅਸੀਂ ਕਿ ਯਾਰ ਪਤਾ ਨਹੀਂ ਕੀ ਵਿਪਤਾ ਆ ਗਈ ਤੇ ਹੁਣ ਇਹ ਕੀ ਹੋ ਜਾਣਾ ਤੇ ਕੀ ਨਹੀਂ ਹੋ ਜਾਣਾ। ਹੁਣ ਮੈਂ ਤੁਹਾਨੂੰ ਜਿਹੜਾ ਅਗਲਾ ਸ਼ੇਅਰ ਕਰੂੰਗਾ ਉਹ ਇਮੇਜ ਤੁਹਾਡੇ ਨਾਲ ਮੈਂ ਇਹ ਸ਼ੇਅਰ ਕਰਨਾ ਚਾਹੂੰਗਾ ਕਿ ਜਿਹੜੀ ਉਸ ਤੋਂ ਫਰਵਰੀ ਹੈਗੀ ਹੈ 2022 ਦੀ, ਹੁਣ ਆਪਾਂ 21 ਦਾ ਗ੍ਰਾਫ ਤੁਹਾਡੇ ਸਾਹਮਣੇ ਓਪਨ ਕਰਨ ਲੱਗੇ ਹਾਂ। 21 ਦੇ ਵਿੱਚ ਜਿਹੜੀ ਮਾਰਕੀਟ ਆ ਉਹ ਇਦਾਂ ਰਹੀ ਆ ਜਿਵੇਂ ਤੁਹਾਡੇ ਸਾਹਮਣੇ ਆਣੀ ਆ। ਦੇਖੋ 21 ਦੇ ਗ੍ਰਾਫ ਦੇ ਵਿੱਚ ਤੇ 22 ਦੇ ਗ੍ਰਾਫ ਦੇ ਵਿੱਚ ਕਿੰਨਾ ਕੁ ਫਰਕ ਹੈ। ਠੀਕ ਹੈ, ਉਹੀ ਮਿਊਨਿਸਪੈਲਿਟੀਆਂ ਨੇ, ਉਹੀ ਸਾਰਾ ਕੁਝ ਆ, ਉਹਦੇ ਨਾਲ ਜਿਸ ਚੀਜ਼ ਨੂੰ ਤੂਲ ਦਿੱਤੀ ਜਾ ਰਹੀ, ਕੁਦਰਤੀ ਗੱਲ ਹੈ ਕਿ ਤੁਹਾਡੇ ਉਹ ਨਾਲ ਜੁੜ ਗਿਆ, ਬਜਟ ਆ ਗਿਆ, ਮਾਰਕੀਟ ਛਲ ਪੈ ਗਈ, ਇੱਕ ਕੁਦਰਤੀ ਗੱਲ ਆ, ਹਰ ਸਾਲ ਦਾ ਇਹ ਰੁਝਾਨ ਇਦਾਂ ਹੀ ਰਿਹਾ। ਪਰ ਆਹ ਦੇਖੋ ਕਿ ਮਕਾਨਾਂ ਦੇ ਰੇਟ ਜਿਹੜੇ ਹੈਗੇ ਆ 2021 ਦੇ ਵਿੱਚ 2 ਲੱਖ ਤੱਕ ਥੱਲੇ ਡਿੱਗ ਚੁੱਕੇ ਆ, ਪਰ ਉਹ ਕਿੰਗ ਦੇ ਵਿੱਚ ਜ਼ਿਆਦਾ ਗਿਰੇ ਹੋਏ ਆ, ਬਾਕੀ ਸਾਰੀਆਂ ਮਿਊਨਿਸਪੈਲਿਟੀਆਂ ਦੇ ਵਿੱਚ ਕਈਆਂ ਦੇ ਵਧੇ ਵੀ ਹੋਏ ਆ। ਕਿੰਗ ਦੇ ਵਿੱਚ 2 ਲੱਖ ਦੇ ਨੇੜੇ ਤੇੜੇ ਡਿੱਗੇ ਆ, ਤੇ ਜਿਹੜੀ ਔਰੰਜ ਆ ਉਹ ਫਰਵਰੀ ਮਾਰਚ ਦੇ ਪੀਕ ਆ ਜੀ, ਨੈਗੇਟਿਵ ਪੀਕ ਆ। ਪਰ ਉਸ ਤੋਂ ਇਲਾਵਾ ਬਰੈਂਪਟਨ, ਕੈਲੇਡਨ, ਮਿਸੀਸਾਗਾ, ਮਾਰਕਹਮ, ਨਿਊ ਮਾਰਕੀਟ ਦਾ ਮਤਲਬ ਥੋੜਾ ਘੱਟ ਫਰਕ ਪਿਆ ਫਰਵਰੀ ਮਾਰਚ ਦਾ, ਤੇ ਕਿੰਗ ਦਾ ਤਾਂ ਬਹੁਤ ਜ਼ਿਆਦਾ ਫਰਕ ਪਿਆ, ਤਕਰੀਬਨ $1.5 ਲੱਖ ਤੋਂ ਥੱਲੇ ਚਲਾ ਗਿਆ। ਤੇ ਫਿਰ ਬਾਕੀ ਮਿਊਨਿਸਪੈਲਿਟੀਆਂ ਜਿਹੜੀਆਂ ਸਾਰੀਆਂ ਇੱਦਾਂ ਪੋਜ਼ਿਟਿਵ ਲੈਣ ਤੋਂ ਉੱਪਰ ਚਲੇ ਗਈਆਂ। ਇਹਦੇ ਮੁਕਾਬਲੇ ਜਿਹੜੀ ਲੇਟੈਸਟ ਹੈਗੀ ਆ ਫਰਵਰੀ ਮਾਰਚ ਦੀ, ਤੁਸੀਂ ਦੇਖੋਗੇ ਕਿ ਇੱਥੇ ਵੀ ਜਿਹੜਾ ਇੱਥੇ ਸਾਰੀਆਂ ਜਿਹੜੀਆਂ ਗ੍ਰਾਫ ਹੈ ਉਹ $0 ਤੋਂ ਥੱਲੇ ਆ। ਸਵਾ ਰਿਚਮੰਡ ਦੇ ਥੋੜਾ ਜਿਹਾ ਉੱਪਰ ਗਿਆ। ਇਹ ਜਿਹੜੀ ਕਹਾਣੀ ਹੋਈ ਆ ਇਹ ਸਿਰਫ ਇਸ ਕਰਕੇ ਹੋਈ ਹੈ ਕਿ ਬਜਟ ਦੇ ਨਾਲ ਲੋਕਾਂ ਨੂੰ ਅਨਸਰਟਨਟੀ ਹੋ ਜਾਂਦੀ ਹੈ। ਇਹ ਕੋਈ ਨਵੀਂ ਕਹਾਣੀ ਨਹੀਂ ਜਿਹੜੀ ਸਾਨੂੰ ਅੱਜ ਪਹਿਲੀ ਵਾਰੀ ਪਤਾ ਲੱਗੀ ਹੋਏ, ਇਹ ਰੂਟੀਨ ਦੀਆਂ ਹੀ ਗੱਲਾਂ ਇੱਦਾਂ ਦੇ ਨੇ। ਹਾਂ, ਇਹ ਜਦੋਂ ਸਾਲ ਮਹੀਨਾ ਪੂਰਾ ਹੋ ਗਿਆ ਤਾਂ ਇਹਦੀ ਹਾਲਾਤ ਜਿਹੜੀ ਹੈ ਬਦਲ ਜਾਏਗੀ। ਤੇ ਇਹਦੇ ਨਾਲ ਮੈਂ ਤੁਹਾਡੇ ਨਾਲ ਇੱਕ ਹੋਰ ਇਮੇਜ ਸ਼ੇਅਰ ਕਰਨਾ ਚਾਹੂੰਗਾ, ਉਹ ਉਸ ਤੋਂ ਪਿਛਲੇ ਸਾਲ ਦਾ ਹੈ, 2020 ਦਾ। ਹੁਣ ਆਪਾਂ ਦੇਖੀਏ ਕਿ 2020 ਤੇ 2021 ਦੇ ਵਿੱਚ ਕੀ ਫਰਕ ਪਿਆ। ਹੁਣ ਤੁਸੀਂ ਦੇਖੋ ਕਿ 2020 ਦੇ ਵਿੱਚ ਵੀ ਜਿਹੜੇ ਹੈ ਕੈਲੇਡੋਨ ਹਲਕਾ ਜਿਹਾ ਉੱਪਰ ਗਿਆ, ਮਿਸੀਸਾਗਾ ਦਾ ਪ੍ਰਾਈਸ ਡ੍ਰੌਪ ਹੋਇਆ, ਮਾਰਕਹਮ ਉੱਪਰ ਗਿਆ, ਨਿਊ ਮਾਰਕੀਟ ਡ੍ਰੌਪ ਹੋਇਆ, ਰਿਚਮੰਡ ਹਿਲ ਉੱਪਰ ਗਿਆ, ਕਿੰਗ ਜਿਹੜਾ ਡ੍ਰੌਪ ਹੋਇਆ 0 ਤੋਂ, ਵੀ ਆਹ ਜਿਹੜਾ ਪੁਆਇੰਟ ਹੈ 0 ਹੈ। ਉਸ ਤੋਂ ਬਾਅਦ ਵਾਨ, ਵਿਚਰ, ਸਟੋਫਿਲ, ਅਰੋਰਾ ਉੱਪਰ ਗਿਆ, ਔਰੰਜਵਿਲ ਥੱਲੇ ਡ੍ਰੌਪ ਹੋਇਆ, ਮਤਲਬ 0 ਤਾਂ ਨਹੀਂ ਆਇਆ ਪਰ ਮਾਈਨਰ ਜਿਹਾ ਫਰਕ। ਇਹ ਡ੍ਰੌਪ ਜਿਹੜਾ ਚੇਂਜਿਸ ਦੀ ਗੱਲ ਹੈ, ਫਰਵਰੀ ਤੇ ਮਾਰਚ ਦੇ ਪ੍ਰਾਈਸ ਦੇ ਵਿੱਚ ਕਿੰਨਾ ਫਰਕ ਪਿਆ। ਇਹ ਜਿਹੜੇ ਪ੍ਰਾਈਸ ਹੈ ਜ਼ਿਆਦਾ ਵਧੇ ਨਹੀਂ ਗਏ, ਥੋੜੇ ਬਹੁਤੇ ਉੱਪਰ ਰਹੇ ਹੈ ਫਰਵਰੀ ਤੋਂ। ਆਹ ਦੇਖੋ ਸ਼ੈਲਬਰਨ ਦਾ ਜਿਹੜਾ ਸੀਗਾ ਉਹ ਪ੍ਰਾਈਸ ਜਿਹੜਾ ਫਰਵਰੀ ਤੋਂ ਬਾਅਦ ਮਾਰਚ ਵਿੱਚ ਡ੍ਰੌਪ ਹੋ ਗਿਆ, ਘਟ ਗਿਆ ਫਰਵਰੀ ਨਾਲੋਂ। ਤੇ ਉਸ ਤੋਂ ਬਾਅਦ ਏਜੈਕਸ ਦਾ ਫਰਵਰੀ ਨਾਲ ਥੋੜਾ ਉੱਪਰ ਸੀਗਾ, ਇਸ ਲਈ ਪੋਜ਼ਿਟਿਵ ਆ। ਤੇ ਇਹ ਜਿਹੜੀਆਂ ਵੇਰੀਏਸ਼ਨਸ ਨੇ ਇਹ ਸਾਰੀਆਂ ਇੱਕ ਸੰਭਾਵਨਾ ਕਿ ਜਿਹੜੀਆਂ ਵੇਰੀਏਸ਼ਨਸ ਨੇ ਇਹਦੇ ਨਾਲ ਹੋਰ ਕੁਝ ਨਹੀਂ ਹੁੰਦਾ। ਤੁਸੀਂ ਇੱਦਾਂ ਹੀ ਜੁੜੇ ਰਹੋ। ਅਸੀਂ 1 ਸਕਿੰਟ ਦੀ ਬ੍ਰੇਕ ਲੈ ਕੇ ਫੇਰ ਆਨੇ। ਸਾਡੇ ਇੱਕ ਗੈਸਟ ਨੂੰ ਸ਼ਾਇਦ ਦਿੱਕਤ ਆ ਰਹੀ ਹੈ ਜੁਆਇਨ ਕਰਨ ਦੇ ਨਾਲ।
मैं उन्होंने लैके तुहाडे अगे हाज़र होया। उदों तक असीं अपने सुनेहे तुहाडे अगे प्ले करांगे। ਕੀ ਤੁਸੀਂ ਕੈਨੇਡਾ ਆਉਣਾ ਚਾਹੁੰਦੇ ਹੋ? ਕੀ ਤੁਹਾਡੇ ਪੇਰੈਂਟਸ ਦਾ ਵੀਜ਼ਾ ਰਿਫਿਊਜ਼ ਹੋ ਗਿਆ? ਕਿਸੇ ਵੀ ਤਰ੍ਹਾਂ ਦੀ ਇਮੀਗ੍ਰੇਸ਼ਨ ਬਾਰੇ ਹੈਲਪਲਾਈਨ ਵਾਸਤੇ ਕਾਲ ਸੁਖੀ ਪਾਲ, ਜਿਹੜੇ ਕਿ ਰੈਗੂਲੇਟਡ ਕੈਨੇਡੀਅਨ ਇਮੀਗ੍ਰੇਸ਼ਨ ਕੰਸਲਟੈਂਟ ਹੈਗੇ ਆ। ਇਹਨਾਂ ਦੀ ਕੰਪਨੀ ਦਾ ਨਾਮ ਪਪੂਲਰ ਇਮੀਗ੍ਰੇਸ਼ਨ ਕੰਸਲਟੈਂਟ ਸਰਵਿਸ ਇੰਕ ਬਰੈਂਪਟਨ ਦੇ ਵਿੱਚ ਸਥਿਤ ਨੇ ਜੀ। ਇਹਨਾਂ ਦਾ ਫੋਨ ਨੰਬਰ 647 296 4575 ਹੈ। ਇਹਨਾਂ ਦਾ ਦਫ਼ਤਰ ਦਾ ਫੋਨ ਨੰਬਰ 905 790 8877। ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ ਜਾਂ ਇਹਨਾਂ ਨੂੰ ਈਮੇਲ ਕਰ ਸਕਦੇ ਹੋ sukhipal@popularimigration.com। ਕੀ ਤੁਸੀਂ ਇੰਸ਼ੋਰੈਂਸ ਜਾਂ ਇਨਵੈਸਟਮੈਂਟ ਲੈਣ ਬਾਰੇ ਸੋਚ ਰਹੇ ਹੋ? ਭੁਪਿੰਦਰ ਮਾਨੇ ਜੀ ਇੱਕ ਰੀਜਨਲ ਡਾਇਰੈਕਟਰ ਹੈਗੇ ਆ ਕਾਸਮੋਸ ਫਾਈਨੈਂਸ਼ੀਅਲ ਸੈਂਟਰ ਦੇ। ਇਹ ਤੁਹਾਨੂੰ ਬੜੀ ਹੀ ਵਧੀਆ ਇੰਸ਼ੋਰੈਂਸ ਤੇ ਇਨਵੈਸਟਮੈਂਟ ਬਾਰੇ ਰਾਏ ਦੇ ਸਕਦੇ ਨੇ। ਇਹਨਾਂ ਨੂੰ ਕਾਲ ਕਰ ਲੈਣਾ 647 448 6229। ਕੀ ਤੁਹਾਡਾ ਬਿਜ਼ਨਸ ਸਟਰਗਲ ਕਰ ਰਿਹਾ ਹੈ? ਕੀ ਤੁਹਾਨੂੰ ਸਮਝ ਨਹੀਂ ਆ ਰਿਹਾ ਕਿ ਬਿਜ਼ਨਸ ਦੀ ਪ੍ਰੋਡਕਟਿਵਿਟੀ ਕਿਸ ਤਰ੍ਹਾਂ ਵਧਾਈ ਜਾ ਸਕੇ? ਇਹਨਾਂ ਗੱਲਾਂ ਦਾ ਹੱਲ ਹੈ। ਅੱਜ ਹੀ ਕਾਲ ਕਰੋ ਰਵਿੰਦਰ ਧੁੱਗੀ ਜੀ ਨੂੰ, ਜਿਹੜੇ ਕਿ ਤੁਹਾਡੇ ਬਿਜ਼ਨਸ ਦੀ ਪੂਰੀ ਤਰ੍ਹਾਂ ਛਾਣਬੀਨ ਕਰਕੇ ਤੁਹਾਨੂੰ ਨੁਕਸ ਲੱਭ ਕੇ ਉਹਨੂੰ ਫਿਕਸ ਵੀ ਕਰਨਾ ਦੱਸਣਗੇ ਤੇ ਤੁਹਾਡੀ ਪ੍ਰੋਡਕਟਿਵਿਟੀ ਵਧਾਉਣਗੇ। ਉਹਨਾਂ ਦਾ ਫੋਨ ਨੰਬਰ 416 807 7986 416 807 7986। ਰੀਅਲ ਏਸਟੇਟ ਸੰਬੰਧੀ ਜਾਂ ਮੌਰਗੇਜ ਸੰਬੰਧੀ ਕੋਈ ਵੀ ਜਾਣਕਾਰੀ ਲੈਣ ਲਈ ਥੋੜੀ ਇੰਟਰਪਸ਼ਨ ਲਈ ਖੇਦ ਹੈ ਜੀ। ਸਾਡੇ ਨਾਲ ਜੁੜ ਚੁੱਕੇ ਨੇ ਮਿਸਟਰ ਭੁਪਿੰਦਰ ਮਾਨੇ, ਜਿਹੜੇ ਕਿ ਇੱਕ ਫਾਈਨੈਂਸ਼ੀਅਲ ਐਡਵਾਈਜ਼ਰ ਆ। ਬੜੇ ਪਹੁੰਚੀ ਹਸਤੀ ਨੇ ਜੀ। ਇਹਨਾਂ ਦੀਆਂ ਗੱਲਾਂ ਤੁਹਾਨੂੰ ਸੁਣਨੀਆਂ ਬਹੁਤ ਜ਼ਰੂਰੀ ਚਾਹੀਦੀਆਂ, ਕਿਉਂਕਿ ਜੇ ਸੁਣੋਗੇ ਤੁਹਾਨੂੰ ਬੈਨੀਫਿਟ ਜ਼ਰੂਰ ਹੋਏਗਾ। ਬਹੁਤ ਬਿਜ਼ੀ ਹੈ, ਬੜੀ ਮੁਸ਼ਕਿਲ ਇਹਨਾਂ ਨੂੰ ਅਸੀਂ ਆਪਣੇ ਨਾਲ ਕਦੇ ਫੜ ਕੇ ਜੋੜਦੇ ਹਾਂ। ਇਹ ਪੱਲਾ ਜ਼ਰੂਰ ਝਾੜਦੇ ਰਹਿੰਦੇ ਆ ਆਪਣਾ, ਪਰ ਸਾਡਾ ਕਿਉਂਕਿ ਮਾਨੇ ਸਾਹਿਬ ਪੰਜਾਬੀ ਸਮਝ ਤੇ ਲੈਂਦੇ ਆ, ਪਰ ਥੋੜ੍ਹਾ ਜਿਹਾ ਉਹਨਾਂ ਨੂੰ ਪੰਜਾਬੀ ਵਿੱਚ ਬੋਲਣ ਦੀ ਦਿੱਕਤ ਹੈ। ਸੋ ਇਹ ਜਿਹੜਾ ਅਗਲਾ ਸੈਗਮੈਂਟ ਆ ਸਾਡਾ, ਤੁਸੀਂ ਕਹਿ ਲਓ ਕਿਸੇ ਅੰਗਰੇਜ਼ੀ ਬੋਲਣ ਦੀ ਕੋਸ਼ਿਸ਼ ਕਰਾਂਗੇ। ਥੋੜੀ ਬਹੁਤੀ ਗ੍ਰਾਮਰ ਐਰਰ ਹੋ ਜਾਏ, ਕੋਈ ਧਿਆਨ ਨਾ ਰੱਖਿਓ। ਕੰਟੈਂਟ ਤੇ ਫੋਕਸ ਕਰਿਓ, ਕਿਉਂਕਿ ਕੰਟੈਂਟ ਹੀ ਜਿਹੜਾ ਉਹ ਕਿੰਗ ਆ ਤੇ ਉਹਨੇ ਹੀ ਤੁਹਾਨੂੰ ਅੱਗੇ ਜ਼ਿੰਦਗੀ 'ਚ ਚੰਗੇ ਰਿਜ਼ਲਟ ਦੇਣੇ ਆ। ਸੋ ਲੈਟਸ ਵੈਲਕਮ our esteemed guest, Mr. Bhupendra Mane. Mr. Mane, welcome to PC24 RETV Search Show, the only show that likes to give real information to people. Thank you, Paul ji. This has been wonderful to be with you on your channel. It is a real privilege. और जैसे आपने इंट्रोडक्शन दिया, पंजाबी मुझे भी नहीं आती थी पहले। बेशक मैं पंजाब में पला बढ़ा हूँ, पर इतने साल 18-19 साल कनाडा में रहने के बाद वी स्विच टू मोर इंग्लिश कम्युनिकेशन। उसकी वजह से क्या हुआ कि जो पंजाबी की फ्लुएंसी है दैट गॉट अफेक्टेड, बट व्हाट यू आई विल गेट ओवर दैट। सो मिस्टर माने, व्हाट डू यू हैव फॉर आवर listeners or people who would be watching or are watching at this point? Is there anything new that has been affected by the budget, or everything is going on as usual? I'd say everything is actually, some people are really who own a big mortgage, they are a little scared today because the mortgage rate has been increased today, which is a really big jumbo. So which is definitely a big and breaking news today for the people who's having existing mortgage and they're owning the variable mortgage rate for their house. That was a strong indication that this is going to happen, and we knew it before. And it's like we know if it's going to be baby or a girl in childbirth. So people, the economy has been crying out loud, 50 basis point increase, 50 basis point increase, and this is where we are. So now the overnight lending rate has changed to 1% from eager to see the numbers, how much is the oil barrel, how the stock industry is moving, and they also read certain reports and they say recession is just around the corner. So let us see which way it happens. So hopefully things should stay. So if you talk about insurance is not something that it's like a stock market, or it's not a volatile market. Insurance is basically when you are anybody's planning for insurance, it's a long-term goal. It's like, when we say investment has to be long-term, because there'll be a roller coaster everywhere in stock market, even interest rate issues. They are never going to come back to the health. As you said, market will go up, it will come down, it will be healthy. But health, once your age is increasing,
your health is going to deteriorate. And that is the biggest challenge with the body. That body, once you are age, you are not going to get back to the same shape. Say that insurance increase with your age, and it's 101% depending on your good health conditions. So when we talk about insurance, people always think like why insurance, but look at this word, how word is changing. Everything is volatile. Yeah. And for example, everybody is carrying huge assets, I would say liabilities with the mortgage. And who would have thought in 3 months the mortgage rate will increase by 0.75, 50, 0.5 now and 25. So that increases, I don't know how people calculate, but have you $1 million, it is $360 a month, which is That's a true. big jump. And if I tell clients, why don't you buy $100 policy for yourself? They will say, no, I don't have budget. I cannot afford this policy. Yeah. But then we try to educate people that why don't you spend $100 to protect this $1 million asset? How to understand what is important for you at the moment, because you are not protecting your assets. Most important thing, which is especially in this volatile world, you have to protect your asset. And again, any questions, anything, you have to reach out, not me, but anybody who who's your financial advisor. Better, I would say, get educated, get aware. Get educated is what is the key word here, because the problem with most of the people is they don't even want to learn anything. They will, I don't know why, but people just fail to understand why people do not just pick up phone and say, hey, you know what, I got a kid, I think I need to get insurance, or hey, listen, I have elder parents, if something happens to me, I would like my coverage to support them. People don't think that way. They can spend 100, 200, something is missing. Why people do not get this right, that if they are walking on the road, whether they are married or they are unmarried, their life matters to some people who are looking towards them as support pillars. Parents, or if you are married. And people wanted to give education, like people like me, I would like to give people education, because the problem with the industry is like, the clients or whoever need this thing, they think that insurance agents or insurance advisors, they're just trying to sell them something. And they're just trying, this is the reputation industry has. And I would say, like, you have to think about it, like, right, what is the best way to transfer your risk to someone? If something happens, you have to only think about that. What is the best way to transfer your risk to someone? Like if something happens to you, but for God's sake, what is the best way? And then you think that somebody is going to steal the money from there. Yes. But still the security guard is at every building, every showroom, everywhere. Why? Because people think, what if something comes? This guy is going to protect my asset, this guy is going to protect Absolutely. my building. So, and they pay money to protect them. So why don't you think that you also need some? Just think about that. You are having safeguard for your buildings. You are having safeguard for your property. What about safeguard for your life? Yes, Mr. Mane, the funny thing is people buy a surveillance system or they sign up for a security service, $900 a year to $1,500 or $1,200 a year. And these assets are already covered under their home insurance, but they still try to get $10, $15 off, and they end up paying more money to those monitoring companies. But you said it very right, and I think that's a very good thing you said. If something happens, the risk here is way bigger, because as a bread earner, everyone depends on you. Yeah, that's what I'm saying. So if you're thinking about 500 one little bit gold in my house, little bit electronics in my house, the show is running on your income. All the show is running on your income. So I would say protect your income first. And how you want to protect this your thing, income? Mr. Mane, I think perhaps we should do a seminar or a actually in-person seminar one day and invite people. It needs a lot. How eager I was to get my insurance. Some people travel insurance. Some people told me that credit cards cover
your insurance. I do not want to, I know how terrible they could be in paying the claims. And I do have my insurance stopped because she took leave without pay. And when you take leave without pay, premium has to come from our bank account, and which we didn't set up till about 30 days in India. But I was at ease, relaxed, at peace, and I was doing what I was supposed to do rather than fight with companies or this and that over some silly claims. Yes, absolutely. And definitely thank you for your trust. And yes, I remember it was a very recent example. And it's not like if somebody's watching, it is all team get things done. And you paid from your own pocket because somehow my credit card didn't go through. So when I promote any business on my channel, I really mean them to be very good people. That's the reason. Yes. I don't have to find someone else to get my insurance. So, yeah, I mean, we are, whatever, you are putting your 1,000, 200,000 in banks, RRSP, TFSA, and account, saving account. The only one factor is a trust, that you trust that bank is not going anywhere. So when I tell my client all the time, trust is the only thing the whole world is running around. Insurance of 100,000 means nothing. Insurance of $200,000 means nothing. By the time you live that life, 30, 40, 50 years down the lane, 100,000 may only buy you maybe a kg of bananas. It will be like, $100 each. Yeah. Which you are buying. So inflation is there. So when you save your money, you want to make sure that your money is growing. Absolutely. By that, beating that inflation rate. So your money will be there when you are retired to afford all the cost, which is going to increase multiple plans. But again, you have to understand the plans and go for the best one which you like. And as I said, on the channel, go wherever you want to go, but make sure, think about yourself. You are the main bread earner. You have to think about yourself, and then plan something which will help you and your loved one when you are not there. Insurance, you don't. An insurance on you. Yeah. This is so opposite. So, Mr. Mane, other than insurance, do you provide some other services too? So I do, like, right now, to be honest, with the insurance is a big plate where you have so many things. So I would say, if you need any help, I have best quotations and best rates, which is well covered, and also not only the rates, but also important thing is the coverage, because you don't look for the price when you look for the coverage. You have to look for what is in it instead of just looking for how cheap it is. If you're a student studying here in Canada, or you're a work permit, do not underestimate the power of insurance, because this is a huge thing to have. So yeah, recently I think you also handle the super visa things. Yes. Okay. Super visa, please buy, because you see last week what happened. One of the guy from, it's 21 years old guy. I don't know if anybody's aware. He got shot. Yeah. It is very unfortunate for the parents. So you know what? It is important that you protect yourself. A lot of money, hard-earned money from your parents has been invested on you. Any coverage, take a smaller coverage. Hey, listen, I don't get paid by Mr. Mane for any referral. But the bottom line here is, he will protect you. He will save you from the biggest disaster in life, death. And your parents or any dependent on you will be supported. Because if parents are working, can never work after that. It is terrible. It is a very big emotion shock when parents have to carry the body of their children. This is not easy. So make sure you support them. You think from that point of view as well. We have 1 more minute left, Mr. Mane. Next was just running some French language, and somehow it missed my attention. So anything you want to say before we close today's program? Yeah, so again, have a wonderful day, everybody. And if you need any help, any information, definitely you can reach out to Paul G, and he can text me or WhatsApp me. I promise I'll get back to you
as soon as possible at my best. So me, Mr. Mani, and all the sponsors of PC24 RE TV wish you a very, very happy Vaisakhi Day. Enjoy yourself, enjoy themselves, their families, and many people were born these days. So to the families, those where newcomers came in, new babies came in, we would like to congratulate them. For those people whose loved ones left this earth after completing their journey, just know that we are with you.